Start, we are live. ਸਤਿ ਸ਼੍ਰੀ ਅਕਾਲ ਤੇ ਸ਼ੁਭ ਸਵੇਰ ਸਾਡੇ ਸਾਰੇ ਦਰਸ਼ਕਾਂ ਨੂੰ। ਮੈਂ ਰੁਪਿੰਦਰ ਕੌਰ ਆਲ ਅਬਾਊਟ ਸਕਿਨ ਐਲਰਜੀ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਲਾਈਵ ਸੈਸ਼ਨ ਵਿੱਚ ਸਵਾਗਤ ਕਰਨੀ ਹਾਂ। ਮੈਨੂੰ ਯਕੀਨ ਹੈ ਕਿ ਤੁਸੀਂ ਸਾਰੇ ਵਧੀਆ ਹੋ ਤੇ ਸਾਰਿਆਂ ਦੀ ਸਿਹਤ ਵੀ ਚੰਗੀ ਹੈ। ਅੱਜ ਦੇ ਸੈਸ਼ਨ ਵਿੱਚ ਅਸੀਂ ਛਪਾਕੀ ਜਾਂ ਛਪਾਕੀ ਤੋਂ ਹੋਣ ਵਾਲੀ ਪਰੇਸ਼ਾਨੀਆਂ ਬਾਰੇ ਚਰਚਾ ਕਰਾਂਗੇ। ਛਪਾਕੀ ਯਾਨੀ ਹਾਈਵਸ। ਛਪਾਕੀ ਇੱਕ ਐਸਾ ਰੋਗ ਹੈ ਜੋ ਜ਼ਿੰਦਗੀ ਵਿੱਚ ਕਦੇ ਨਾ ਕਦੇ ਸਾਨੂੰ ਜਾਂ ਸਾਡੇ ਆਸ-ਪਾਸ ਕਿਸੇ ਨਾ ਕਿਸੇ ਨੂੰ ਜ਼ਰੂਰ ਪਰੇਸ਼ਾਨ ਕਰਦਾ ਹੈ। ਛਪਾਕੀ ਦੀ ਵਿਸ਼ੇਸ਼ਤਾ ਕੀ ਹੈ? ਇਹਦੀ ਪਹਿਚਾਣ ਚਮੜੀ ਤੇ ਗੋਲ ਰੈਸ਼ ਨਾਲ ਹੁੰਦੀ ਹੈ ਜੋ ਬਹੁਤ ਈਚੀ ਹੁੰਦਾ ਹੈ ਜਾਂ ਬਹੁਤ ਖਾਰਿਜ ਕਰਦਾ ਹੈ। ਛਪਾਕੀ ਦਾ ਮੁੱਲ ਕਾਰਨ ਕੁਝ ਵੀ ਹੋ ਸਕਦਾ ਹੈ, ਜਿਵੇਂ ਕੁਝ ਖਾਸ ਭੋਜਨਾਂ ਵਿਚਲੇ ਰਸਾਇਣ, ਕੁਝ ਦਵਾਈਆਂ ਤੋਂ ਐਲਰਜੀ, ਕੀੜਿਆਂ ਦੇ ਡੰਗ ਨਾਲ ਜਾਂ ਫਿਰ ਧੁੱਪ ਨਾਲ। ਇੰਡੀਅਨ ਜਰਨਲ ਆਫ ਡਰਮੇਟੋਲੋਜੀ ਅਤੇ ਲੈਪਰਸੀ ਵਿੱਚ ਪ੍ਰਕਾਸ਼ਿਤ ਅਧਿਐਨ ਅਨੁਸਾਰ ਲਗਭਗ ਆਬਾਦੀ ਦਾ 5ਵਾਂ ਹਿੱਸਾ ਇਸ ਬਿਮਾਰੀ ਤੋਂ ਵਾਪਰਦਾ ਹੈ। ਛਪਾਕੀ ਤੋਂ ਪੀੜਿਤ 60% ਮਰੀਜ਼ 20 ਜਾਂ 40 ਸਾਲ ਦੀ ਉਮਰ ਦੇ ਹੁੰਦੇ ਹਨ, ਜਦਕਿ ਬਜ਼ੁਰਗ ਉਮਰ ਸਮੂਹ ਵਿੱਚ ਛਪਾਕੀ ਦੀ ਘਟਨਾਵਾਂ ਵਧੇਰੇ ਰੂਪ ਵਿੱਚ ਹਨ। ਛਪਾਕੀ ਨੂੰ ਅਕਿਊਟ ਡਿਜ਼ੀਜ਼ ਵਜੋਂ ਸ਼੍ਰੇਣੀਬੱਧ ਵੀ ਕੀਤਾ ਗਿਆ ਹੈ। ਪੁਰਾਣੀ ਛਪਾਕੀ ਨੂੰ ਨਜ਼ਰਅੰਦਾਜ਼ ਨਾ ਕਰਨਾ ਹੀ ਸਮਝਦਾਰੀ ਹੈ। ਇਸ ਛਪਾਕੀ ਦਾ ਜਲਦੀ ਸਾਫੀ ਲਈ ਤੁਰੰਤ ਆਪਣੇ ਨੇੜੇਲੇ ਯੋਗ ਚਮੜੀ ਦੇ ਮਾਹਰ ਡਾਕਟਰ ਨਾਲ ਸੰਪਰਕ ਕਰੋ। ਅੱਜ ਦੇ ਡਿਜੀਟਲ ਸੰਸਾਰ ਵਿੱਚ ਇਹ ਇੱਕ ਵਰਦਾਨ ਹੈ ਜਾਂ ਬਰਕਤ ਹੈ ਜੇਕਰ ਅਸੀਂ ਕਿਸੇ ਚਮੜੀ ਦੇ ਮਾਹਿਰ ਡਾਕਟਰ ਤੋਂ ਛਪਾਕੀ ਬਾਰੇ ਆਨਲਾਈਨ ਸੁਣ ਸਕਦੇ ਹਾਂ। ਛਪਾਕੀ ਨੂੰ ਕਿਵੇਂ ਰੋਕ ਸਕਦੇ ਹਾਂ, ਇਸ ਦੇ ਨਿਦਾਨ ਲਈ ਲੋੜੀਂਦਾ ਟੈਸਟ ਕਿਹੜੇ ਹਨ, ਅਤੇ ਸਹੀ ਇਲਾਜ ਲਈ ਛੇਤੀ ਕਿਹੜੇ ਪ੍ਰਬੰਧ ਕਰ ਸਕਦੇ ਹਾਂ। ਇਹਨਾਂ ਸਾਰੇ ਸਵਾਲਾਂ ਦੇ ਜਵਾਬਾਂ ਲਈ ਦਰਸ਼ਕੋ ਅੱਜ ਸਾਡੇ ਨਾਲ ਭਾਰਤ ਦੇ ਮਸ਼ਹੂਰ ਚਮੜੀ ਦੀ ਮਾਹਿਰ ਡਾਕਟਰ ਨਿਧੀ ਸ਼ਰਮਾ ਲਾਈਵ ਸਾਡੇ ਨਾਲ ਜੁੜ ਰਹੀ ਹਨ। ਡਾਕਟਰ ਨਿਧੀ ਸਕਿਨ ਐਂਡ ਹੇਅਰ ਕਲੀਨਿਕ ਅੰਮ੍ਰਿਤਸਰ ਪੰਜਾਬ ਤੋਂ ਨੇ ਅਤੇ ਇਹ ਸਾਨੂੰ ਛਪਾਕੀ ਦੇ ਬਾਰੇ ਬਹੁਤ ਸਾਰੀ ਜਾਣਕਾਰੀ ਦੇਣਗੇ। ਡਾਕਟਰ ਨਿਧੀ ਸ਼ਰਮਾ MBBS MD in Dermatology and Cosmetology ਵਰਤਮਾਨ ਵਿੱਚ ਇੱਕ ਚਮੜੀ ਦੇ ਮਾਹਿਰ ਕਾਸਮੈਟੋਲੋਜਿਸਟ ਵਜੋਂ ਅਭਿਆਸ ਕਰ ਰਹੀ ਹਨ। ਡਾਕਟਰ ਨਿਧੀ ਸ਼ਰਮਾ, ਆਪ ਦਾ ਅੱਜ ਦੇ ਇਸ ਲਾਈਵ ਸੈਸ਼ਨ ਵਿੱਚ ਸਵਾਗਤ ਹੈ। ਥੈਂਕ ਯੂ ਰੁਪਿੰਦਰ, ਥੈਂਕ ਯੂ। ਤੁਸੀਂ ਤਾਂ ਬਹੁਤ ਚੰਗੇ ਤਰੀਕੇ ਨਾਲ ਸਾਰਾ ਕੁਝ ਛਪਾਕੀ ਬਾਰੇ ਪਹਿਲੇ ਇੰਟਰੋਡਿਊਸ ਕੀਤਾ, ਫਿਰ ਮੇਰੀ ਵੀ ਇੰਟਰੋਡਕਸ਼ਨ ਦਿੱਤੀ। ਥੈਂਕ ਯੂ ਸੋ ਮਚ ਰੁਪਿੰਦਰ। ਡਾਕਟਰ ਸ਼ਰਮਾ, ਸਭ ਤੋਂ ਪਹਿਲੇ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਾਂਗੇ ਕਿ ਛਪਾਕੀ ਕੀ ਹੈ। ਛਪਾਕੀ ਸਾਡੀ ਆਮ ਲੈਂਗੁਏਜ ਵਿੱਚ ਛਪਾਕੀ ਜਾਂ ਧੱਫੜ ਐਲਰਜੀ ਦੀ ਬਿਮਾਰੀ ਹੀ ਕੰਸੀਡਰ ਕੀਤੀ ਜਾਂਦੀ ਹੈ। ਅਸੀਂ ਆਪਣੀ ਡਾਕਟਰੀ ਲੈਂਗੁਏਜ ਵਿੱਚ ਇਹਨੂੰ ਅਰਟੀਕੇਰੀਆ ਕਹਿੰਦੇ ਆ। ਇਹਦੇ ਵਿੱਚ ਸਭ ਤੋਂ ਮੁੱਖ ਲੱਛਣ ਜਿਹੜੇ ਹੁੰਦੇ ਨੇ ਉਹ ਨੇ ਕਿ ਸਕਿਨ ਦੇ ਉੱਤੇ ਕੁਝ ਸਵੈਲਿੰਗਸ ਰੈੱਡ ਕਲਰ ਦੀਆਂ, ਜਿੱਥੇ ਬਹੁਤ ਜ਼ਿਆਦਾ ਖਾਰਿਸ਼ ਹੋ ਰਹੀ ਹੈ, ਤੇ ਸਭ ਤੋਂ ਇੰਪੋਰਟੈਂਟ ਚੀਜ਼ ਕਿ ਉਹ ਇਵੈਨੀਸੈਂਟ ਹੁੰਦਾ ਹੈ, ਮਤਲਬ ਕਿ ਉਹ ਆਂਦਾ ਹੈ ਸਕਿਨ ਦੇ ਉੱਤੇ। ਜਿਸ ਤਰ੍ਹਾਂ ਸਵੇਰੇ ਬੱਚਾ ਉੱਠਿਆ ਤੇ ਉਹਨੇ ਦੇਖੇ ਕਿ ਉਹਦੇ ਥੋੜੇ ਥੋੜੇ ਲਾਲ ਦਾਣੇ ਹੋ ਰਹੇ ਨੇ, ਪਰ ਸ਼ਾਮ ਤੱਕ ਉਹ ਦਾਣੇ ਗਾਇਬ ਹੋ ਜਾਂਦੇ ਨੇ। ਸੋ ਜਿਹੜੇ ਟੈਂਪਰਰੀ ਨੇਚਰ ਦੇ ਧੱਫੜ ਜਾਂ ਲਾਲ ਨਿਸ਼ਾਨ ਹੈ, ਉਹਨਾਂ ਨੂੰ ਅਸੀਂ ਛਪਾਕੀ ਕਹਿੰਦੇ ਹਾਂ। ਪਰ ਕਈ ਵਾਰ ਇਹ ਛਪਾਕੀ ਦੇ ਦਾਣੇ 24 ਘੰਟਿਆਂ ਤੋਂ ਵੱਧ ਵੀ ਪਰਸਿਸਟ ਕਰ ਸਕਦੇ ਨੇ। ਉਸ ਸਿਚੁਏਸ਼ਨ ਵਿੱਚ ਖਾਸ ਤੌਰ ਤੇ ਸਾਨੂੰ ਇੱਕ ਸਕਿਨ ਸਪੈਸ਼ਲਿਸਟ ਨੂੰ ਮਿਲਣ ਦੀ ਬਹੁਤ ਹੀ ਜ਼ਰੂਰਤ ਹੈ, ਕਿਉਂਕਿ ਕਈ ਵਾਰ ਉਹ ਕਈ ਹੋਰ ਬਿਮਾਰੀਆਂ ਦੇ ਵੀ ਲੱਛਣ ਹੁੰਦੇ ਨੇ, ਨਾ ਕਿ ਸਿਰਫ ਐਲਰਜੀ ਡਿਸਆਰਡਰਸ ਦੇ। ਤੇ ਡਾਕਟਰ ਸ਼ਰਮਾ, ਛਪਾਕੀ ਦਾ ਮੁੱਖ ਕਾਰਨ ਕੀ ਹੋ ਸਕਦਾ ਹੈ? ਸਭ ਤੋਂ ਪਹਿਲੇ ਜਦੋਂ ਮੇਰੇ ਕੋਲ ਇੱਕ ਛਪਾਕੀ ਦਾ ਪੇਸ਼ੈਂਟ ਆਉਂਦਾ ਹੈ, ਡਾਇਗਨੋਸ ਤਾਂ ਸ਼ਾਇਦ ਉਹ ਘਰ ਹੀ ਕਰਕੇ ਆਉਂਦਾ ਹੈ ਕਿ ਮੈਨੂੰ ਛਪਾਕੀ ਹੋ ਗਈ ਜਾਂ ਧੱਫੜ ਹੋ ਗਏ। ਫਸਟ ਆਫ ਆਲ ਮੈਂ ਅਸੈਸ ਕਰਦੀ ਹਾਂ ਕਿ ਇਹ ਐਕਿਊਟ ਹੈ ਕਿ ਕ੍ਰੋਨਿਕ ਹੈ, ਕਿਉਂਕਿ ਦੋਨੋਂ ਹੀ ਕੰਡੀਸ਼ਨਸ ਹੋ ਸਕਦੀਆਂ ਨੇ ਕਿ ਪੇਸ਼ੈਂਟ ਨੂੰ ਪਿਛਲੇ 1 ਸਾਲ ਤੋਂ 2 ਸਾਲ ਤੋਂ ਧੱਫੜ ਹੁੰਦੇ ਨੇ, ਠੀਕ ਹੋ ਜਾਂਦੇ ਨੇ, ਪਰ ਕਈ ਵਾਰ ਪੇਸ਼ੈਂਟਸ ਨੂੰ 2-4 ਦਿਨ ਤੋਂ, ਹਫ਼ਤੇ ਤੋਂ, 10 ਦਿਨ ਤੋਂ ਹੀ ਧੱਫੜ ਹੋ ਰਹੇ ਨੇ। ਸੋ ਜੇ ਤਾਂ ਉਹਦਾ ਪੀਰੀਅਡ 6 ਹਫ਼ਤੇ ਤੋਂ ਘੱਟ ਹੈ ਤੇ ਅਸੀਂ ਉਹਨੂੰ ਐਕਿਊਟ ਅਰਟੀਕੇਰੀਆ ਲੇਬਲ ਕਰਦੇ ਹਾਂ। ਜੇ ਉਹਦਾ 6 ਹਫ਼ਤੇ ਤੋਂ ਵੱਧ ਹੈ, ਛਪਾਕੀ ਹੁੰਦੇ, ਧੱਫੜ ਹੁੰਦੇ ਨੂੰ
ਟਾਈਮ ਪੀਰੀਅਡ ਵੱਧ ਹੈਗਾ, ਫਿਰ ਅਸੀਂ ਉਹਨੂੰ ਕ੍ਰੋਨਿਕ ਅਰਟੀਕੇਰੀਆ ਲੇਬਲ ਕਰਦੇ ਹਾਂ। ਐਕਿਊਟ ਅਰਟੀਕੇਰੀਆ ਦੇ ਜ਼ਿਆਦਾਤਰ ਕਾਜ਼ਸ ਜਿਹੜੇ ਹੈਗੇ ਆ ਇਨਫੈਕਸ਼ਨਸ ਹੈ, ਜਿਸ ਤਰ੍ਹਾਂ ਕਿ ਬੋਡੀ ਵਿੱਚ ਪੇਟ ਦਾ ਖਰਾਬ ਹੋਣਾ, ਖਾਂਸੀ ਹੋਣਾ, ਹੋਰ ਕਈ ਤਰ੍ਹਾਂ ਦੀਆਂ ਇਨਫੈਕਸ਼ਨਸ ਛਪਾਕੀ ਦੇ ਫਾਰਮ 'ਚ ਪ੍ਰੈਜ਼ੈਂਟ ਕਰ ਸਕਦੀਆਂ ਨੇ। ਸੈਕੰਡਲੀ ਡਰੱਗਸ, ਦਵਾਈਆਂ, ਕਈ ਇਸ ਤਰ੍ਹਾਂ ਦੀ ਦਵਾਈਆਂ ਹੈ ਜਿਨ੍ਹਾਂ ਨੂੰ ਖਾਣ ਤੋਂ ਬਾਅਦ ਛਪਾਕੀ ਹੋ ਸਕਦੀ ਹੈ, ਜਿਸ ਤਰ੍ਹਾਂ ਕਿ ਪੇਨ ਕਿਲਰਸ, ਐਸਪਿਰਿਨ, ਕਈ ਬਲੱਡ ਪ੍ਰੈਸ਼ਰ ਦੀ ਦਵਾਈਆਂ ਵੀ ਛਪਾਕੀ ਕਰਦੀਆਂ ਨੇ। ਤੇ ਥਰਡ ਕਾਰਨ ਹੈ ਫੂਡ, ਕਿ ਖਾਣਾ ਕੁਝ ਖਾਇਆ ਉਹਦੇ ਬਾਅਦ ਮਰੀਜ਼ ਨੂੰ ਇੱਕਦਮ ਤੋਂ ਹੀ ਧੱਫੜ ਹੋਣ ਲੱਗ ਗਏ, ਖਾਸ ਕਰ ਬਾਹਰ ਦਾ ਖਾਣਾ, ਬਾਹਰੋਂ ਬਣਿਆ ਹੋਇਆ ਖਾਣਾ, ਕਿਉਂਕਿ ਬਾਹਰ ਦੇ ਬਣੇ ਖਾਣੇ ਵਿੱਚ ਉਹਨਾਂ ਨੇ ਫੂਡ ਕਲਰਸ ਪਾਏ ਹੁੰਦੇ ਨੇ, ਫੂਡ ਐਡਿਟਿਵਸ, ਫੂਡ ਪ੍ਰੀਜ਼ਰਵੇਟਿਵਸ ਪਾਏ ਹੁੰਦੇ ਨੇ, ਜੋ ਕਿ ਛਪਾਕੀ ਕਰਨ 'ਚ ਬਹੁਤ ਜ਼ਿਆਦਾ ਸક્ષਮ ਨੇ। ਕ੍ਰੋਨਿਕ ਅਰਟੀਕੇਰੀਆ ਜਿਹੜਾ ਹੈਗਾ, ਜਿਹੜਾ 6 ਹਫ਼ਤੇ ਤੋਂ ਵੱਧ ਰਹਿੰਦਾ ਹੈ, ਉਹ ਕਾਫੀ ਤੌਰ ਤੇ ਆਟੋਇਮਿਊਨ ਡਿਸਆਰਡਰਸ ਦੇ ਨਾਲ ਰਿਲੇਟਡ ਹੈ। ਆਟੋਇਮਿਊਨ ਡਿਸਆਰਡਰਸ ਜਿਵੇਂ ਕਿ ਥਾਇਰੋਇਡ ਦੀ ਬਿਮਾਰੀ, ਹੋਰ ਵੀ ਕਈ ਤਰ੍ਹਾਂ ਦੇ ਹੁੰਦੇ ਨੇ ਆਟੋਇਮਿਊਨ ਡਿਸਆਰਡਰਸ, ਬੁਲਸ ਪੈਂਫਿਗੋਇਡ, ਇਸ ਤਰ੍ਹਾਂ ਕਰਕੇ, ਜਿਨ੍ਹਾਂ ਕਰਕੇ ਛਪਾਕੀ ਹੋ ਸਕਦੀ ਹੈ। ਸੋ ਕਿਸੇ ਕਾਰਨ ਨਾਲ ਲੇਬਲ ਕਰਨਾ ਮੁਸ਼ਕਿਲ ਹੈ, ਬਟ ਕੇਵਲ ਅਲਰਜੀ ਹੀ ਇਹਦਾ ਕਾਰਨ ਨਹੀਂ ਹੈ। ਇੱਕ ਚੀਜ਼ ਇਹ ਸਮਝਣ ਦੀ ਲੋੜ ਹੈ ਕਿ ਅਲਰਜੀ ਕਈ ਚੀਜ਼ਾਂ ਤੋਂ ਹੋ ਸਕਦੀ ਹੈ, ਦੂਸਰਾ ਚੀਜ਼ ਇਹ ਸਮਝਣ ਦੀ ਲੋੜ ਹੈ। ਓਕੇ ਡਾਕਟਰ ਸ਼ਰਮਾ, ਜਿਵੇਂ ਤੁਸੀਂ ਹੁਣੇ ਕਿਹਾ ਕਿ ਇਹ ਛਪਾਕੀ ਐਲਰਜੀ ਵਾਂਗੂ ਹੀ ਹੁੰਦੀ ਹੈ, ਕੀ ਤੁਸੀਂ ਹੋਰ ਇਹਨੂੰ ਐਲੋਬੋਰੇਟ ਕਰ ਸਕਦੇ ਹੋ ਕਿ ਛਪਾਕੀ ਕਿਵੇਂ ਦਿਖਾਈ ਦਿੰਦੀ ਹੈ, ਇਹਦੀ ਪਹਿਚਾਣ ਕੀ ਹੈ? ਛਪਾਕੀ ਜਿਹੜੀ ਹੈ, ਇਹਦੇ ਵਿੱਚ ਸਕਿਨ ਦੇ ਉੱਤੇ ਲਾਲ ਰੰਗ ਦੇ ਬੜੇ ਵੈਲ ਡਿਫਾਈਨਡ ਸਵੈਲਿੰਗਸ ਹੋਣਗੀਆਂ, ਜਿਹੜੀਆਂ ਕਿ ਇੱਕਦਮ ਤੋਂ ਆਉਣਗੀਆਂ ਔਰ ਇੱਕਦਮ ਤੋਂ ਹੀ ਠੀਕ ਵੀ ਹੋ ਜਾਣਗੀਆਂ। ਸੋ ਸਭ ਤੋਂ ਬੇਸਿਕ ਡਿਫਾਈਨਿੰਗ ਕ੍ਰਾਈਟੀਰੀਆ ਤਾਂ ਇਹ ਹੈ। ਸੈਕਿੰਡ ਇਹ ਹੈ ਕਿ ਕਈ ਵਾਰ ਅਰਟੀਕੇਰੀਆ ਜਾਂ ਛਪਾਕੀ ਇਸ ਤਰ੍ਹਾਂ ਹੀ ਨਹੀਂ, ਸਵੈਲਿੰਗ ਦੀ ਫਾਰਮ 'ਚ ਵੀ ਕਰਦਾ, ਜਿਹਦੇ 'ਚ ਰੈਡਨੈਸ ਨਹੀਂ ਹੁੰਦੀ, ਸਿਰਫ ਸਕਿਨ ਕਲਰ ਹੀ ਹੁੰਦਾ। ਜਿਸ ਤਰ੍ਹਾਂ ਕਿ ਆਮ ਤੌਰ ਤੇ ਦੇਖਿਆ ਹੋਣਾ ਮਰੀਜ਼ਾਂ ਨੇ ਕਿ ਉਹਨਾਂ ਦੇ ਬੁੱਲ ਸੁੱਜ ਜਾਂਦੇ ਨੇ, ਪਰ ਉੱਥੇ ਲਾਲਗੀ ਨਹੀਂ ਹੁੰਦੀ, ਉਹ ਵੀ ਇੱਕ ਕਿਸਮ ਦੀ ਛਪਾਕੀ ਹੀ ਹੈ। ਉਹਨੂੰ ਅਸੀਂ ਐਂਜੀਓਡੀਮਾ ਕਹਿੰਦੇ ਹਾਂ। ਉਹਦੇ ਵਿੱਚ ਮਰੀਜ਼ ਨੂੰ ਖਾਰਿਸ਼ ਵੀ ਨਹੀਂ ਹੁੰਦੀ, ਬਲਕਿ ਪੇਨ ਹੁੰਦੀ ਹੈ। ਤੇ ਉਹ ਜਿਹੜੀ ਛਪਾਕੀ ਹੈਗੀ ਹੈ ਅਰਟੀਕੇਰੀਆ, ਜਿਹਨੂੰ ਅਸੀਂ ਐਂਜੀਓਡੀਮਾ ਕਹਿੰਦੇ ਹਾਂ, ਉਹ ਜਾਨਲੇਵਾ ਵੀ ਹੋ ਸਕਦਾ ਹੈ, ਕਿਉਂਕਿ ਉਹ ਸਵੈਲਿੰਗ ਜਿਹੜੀ ਲਿਪਸ ਤੇ ਸਾਨੂੰ ਦਿਖ ਰਹੀ ਹੈ, ਪਿੱਛੇ ਜਾ ਕੇ ਸਾਡੀ ਰੈਸਪੀਰੇਟਰੀ ਟਰੈਕਟ, ਜਿਹੜੀ ਸਾਡੀ ਵਿੰਡ ਪਾਈਪ ਹੈ, ਉਹਨੂੰ ਵੀ ਸਵੈਲਿੰਗ ਕਰ ਸਕਦੀ ਹੈ, ਤੇ ਉੱਥੇ ਸਾਡੀ ਸਾਹ ਦੀ ਨਾਲੀ ਬੰਦ ਵੀ ਹੋ ਸਕਦੀ ਹੈ। ਇਸ ਸਿਚੁਏਸ਼ਨ 'ਚ ਵੀ ਸਾਨੂੰ ਐਮਰਜੈਂਸੀ ਤੌਰ ਤੇ ਪੇਸ਼ੈਂਟ ਨੂੰ ਐਡਮਿਟ ਵੀ ਕਰਨਾ ਪੈ ਸਕਦਾ ਹੈ, ਤੇ ਉਹਦੀ ਦਵਾਈਆਂ ਵੀ ਵੱਧ ਤੋਂ ਵੱਧ ਸ਼ੁਰੂ ਕਰਨੀਆਂ ਪੈ ਸਕਦੀਆਂ ਨੇ। ਤਾਂ ਮਤਲਬ ਡਾਕਟਰ ਸ਼ਰਮਾ, ਫਿਰ ਇਹਨੂੰ ਮਤਲਬ ਅਰਟੀਕੇਰੀਆ ਨੂੰ ਇੱਕ ਸੀਰੀਅਸ ਡਿਜ਼ੀਜ਼ ਕਿਹਾ ਜਾ ਸਕਦਾ ਹੈ, ਜਾਂ ਇੱਕ ਗੰਭੀਰ ਬਿਮਾਰੀ ਵੀ ਕਹਿ ਸਕਦੇ ਹਾਂ? ਸਾਰੇ ਨਹੀਂ ਹੁੰਦੇ, ਸਾਰੇ ਗੰਭੀਰ ਨਹੀਂ ਹੁੰਦੇ। ਆਪਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਜੇ ਛਪਾਕੀ ਹੋ ਰਹੀ ਹੈ ਤੇ ਅਸੀਂ ਇੱਕਦਮ ਤੋਂ ਹੀ ਅਲਾਰਮਡ ਹੋ ਕੇ ਐਡਮਿਸ਼ਨ ਵੱਲ ਤੁਰ ਪਈਏ, ਬਟ ਆਪਣੇ ਜੋ ਵੀ ਤੁਹਾਨੂੰ ਡਿਜ਼ੀਜ਼ ਹੋ ਰਹੀ ਹੈ, ਉਹਨੂੰ ਜ਼ਰੂਰ ਅਸੀਂ ਗੌਰ ਕਰੀਏ ਤੇ ਹਲਕੇ 'ਚ ਨਾ ਲਈਏ ਕਿ ਸਾਨੂੰ ਕੁਝ ਨਹੀਂ ਹੈ। ਕਈ ਵਾਰ ਉਹ ਵੱਡੀ ਬਿਮਾਰੀ ਦੀ ਸ਼ੁਰੂਆਤ ਦੇ ਫਾਰਮ 'ਚ ਵੀ ਛਪਾਕੀ ਦੇ ਸਿੰਪਟਮਸ ਆ ਰਹੇ ਹੁੰਦੇ ਨੇ। ਓਕੇ ਡਾਕਟਰ ਨਿਧੀ, ਜਿਹੜੀ ਕ੍ਰੋਨਿਕ ਅਰਟੀਕੇਰੀਆ ਹੈ, ਹਾਈਵਸ, ਇਹਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ? ਸਭ ਤੋਂ ਪਹਿਲੇ ਤਾਂ ਮੈਂ ਆਪਣੇ ਦਰਸ਼ਕਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਅੱਜ ਕੱਲ੍ਹ ਅਲਰਜੀ ਟੈਸਟ ਤੇ ਅਲਰਜੀ ਟੈਸਟ ਇੰਨੀ ਜ਼ਿਆਦਾ ਲੋਕੀ ਕਰਵਾ ਰਹੇ ਨੇ। ਡਾਕਟਰ ਨੂੰ ਵੀ ਮਿਲਣ ਤੋਂ ਪਹਿਲੇ ਉਹ ਆਪਣੇ 6-7 ਹਜ਼ਾਰ ਦੇ ਅਲਰਜੀ ਟੈਸਟ ਦਾ ਪੈਨਲ ਕਰਵਾ ਲੈਂਦੇ ਨੇ, ਜਦਕਿ ਉਹਦੀ ਲੋੜ ਨਹੀਂ ਹੈ ਹਰ ਕੇਸ ਵਿੱਚ। ਸੋ ਠੀਕ ਕਰਨ ਵਿੱਚ ਤੁਸੀਂ ਸਭ ਤੋਂ ਪਹਿਲੇ ਆਪ ਹੀ ਆਪਣਾ ਡਾਇਗਨੋਸਿਸ ਬਣਾਉਣ ਦੀ ਕੋਸ਼ਿਸ਼ ਕਰੋ ਕਿ ਤੁਸੀਂ ਕੀ ਕੀਤਾ ਸੀਗਾ, ਕੀ ਖਾਧਾ ਸੀਗਾ, ਕੀ ਇਨਫੈਕਸ਼ਨ ਹੋਈ ਸੀਗੀ, ਕਿਹੜੀ ਦਵਾਈ ਖਾਈ ਸੀਗੀ, ਜਿਸ ਤੋਂ ਬਾਅਦ ਤੁਹਾਨੂੰ ਇਹ ਸਿੰਪਟਮਸ ਪੈਦਾ ਹੋਏ। ਸੋ ਸਭ ਤੋਂ ਫਰਸਟ ਚੀਜ਼ ਜਿਹੜੀ ਠੀਕ ਕਰਨ ਲਈ ਅਸੀਂ ਯੂਜ਼ ਕਰਨੀ ਹੈ, ਉਹ ਹੈ ਟਰੈਕ ਦ ਅਲਰਜਨ। ਅਲਰਜਨ ਮਤਲਬ ਜਿਸ ਚੀਜ਼ ਤੋਂ ਅਲਰਜੀ ਸ਼ੁਰੂ ਹੋਈ। ਉਹ ਕਈ ਕੇਸਿਸ ਵਿੱਚ ਕੋਈ ਦਵਾਈ ਹੋ ਸਕਦੀ ਹੈ, ਐਸਪਿਰਿਨ, ਡਿਸਪਰਿਨ, ਨਿਮਸੋਲੇਟ, ਸੈਪਟਰਨ, ਇਸ ਤਰ੍ਹਾਂ ਦੀ ਦਵਾਈਆਂ ਵੀ ਇਹ ਬਹੁਤ ਕਾਮਨਲੀ ਅਰਟੀਕੇਰੀਅਲ ਹਾਈਵਸ ਕਰਦੀਆਂ।
ਇਸ ਤੋਂ ਇਲਾਵਾ ਖਾਣ ਪੀਣ ਦੀਆਂ ਚੀਜ਼ਾਂ ਹੋ ਸਕਦੀਆਂ ਨੇ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਬਾਹਰ ਦਾ ਖਾਣਾ, ਸੌਸਸ ਨੂਡਲਸ ਵਿੱਚ ਜਾਂ ਫਿਰ ਮਿਠਾਈ ਵਿੱਚ ਕਲਰਿੰਗ ਏਜੰਟਸ ਜਿਹੜੇ ਹੈ, ਆਈਸਕ੍ਰੀਮਸ 'ਚ ਕਲਰਿੰਗ ਏਜੰਟਸ। ਸੋ ਹਿਸਟਰੀ, ਇਮੀਡੀਏਟ ਹਿਸਟਰੀ ਆਫ ਫੂਡ ਇਨਟੇਕ, ਜੋ ਕਿ ਅਸੀਂ ਪਿਛਲੇ ਹਫ਼ਤੇ 10 ਦਿਨ 'ਚ ਖਾਣਾ ਖਾਇਆ ਹੈ ਕਿਤੇ ਬਾਹਰ ਦਾ, ਕੋਈ ਸ਼ਾਦੀ ਵਿਆਹ ਦਾ, ਉਹਨੂੰ ਅਸੀਂ ਟਰੇਸ ਕਰੀਏ ਤਾਂ ਕਿ ਅਸੀਂ ਉਹਨੂੰ ਅਵੋਇਡ ਕਰ ਸਕੀਏ। ਥਰਡ ਹੈ, ਜੇ ਸਾਡੇ ਕੋਈ ਇਨਫੈਕਸ਼ਨ ਹੈ, ਜਿਸ ਤਰ੍ਹਾਂ ਕਿ ਦੰਦਾਂ 'ਚ ਦਰਦ ਰਹਿ ਰਹੀ ਹੈ, ਡੈਂਟਲ ਕੇਰੀਜ਼ ਹੈ, ਉੱਥੇ ਕੋਈ ਇਨਫੈਕਸ਼ਨ ਹੋ ਗਈ ਹੈ, ਜਾਂ ਲੇਡੀਜ਼ ਨੂੰ ਅਕਸਰ ਡਿਸਚਾਰਜ ਦੀ ਪ੍ਰੋਬਲਮ ਰਹਿੰਦੀ ਹੈ, ਵੈਜਾਈਨਲ ਡਿਸਚਾਰਜ ਦੀ, ਜਾਂ ਕਈ ਨੂੰ ਪੇਟ ਬਹੁਤ ਜ਼ਿਆਦਾ ਖਰਾਬ ਰਹਿੰਦਾ ਹੈ, ਉਹਨਾਂ ਨੂੰ ਕੀੜੇ ਹੋ ਸਕਦੇ ਨੇ ਪੇਟ ਦੇ। ਸੋ ਸਭ ਤੋਂ ਪਹਿਲੇ ਅਸੀਂ ਆਪਣਾ ਇੱਕ ਕਾਜ਼ ਨੂੰ ਆਇਡੈਂਟੀਫਾਈ ਕਰੀਏ। ਜੇ ਅਸੀਂ ਆਪ ਨਹੀਂ ਕਰ ਸਕਦੇ ਤਾਂ ਫਿਰ ਅਸੀਂ ਮਾਹਿਰ ਡਾਕਟਰ ਦੀ ਹੈਲਪ ਦੇ ਨਾਲ ਆਇਡੈਂਟੀਫਾਈ ਕਰਕੇ ਕਾਜ਼ ਨੂੰ ਟ੍ਰੀਟ ਕਰੀਏ ਤੇ ਐਲਰਜੀ ਆਪਣੇ ਆਪ ਠੀਕ ਹੋ ਜਾਏਗੀ। ਜਦੋਂ ਤੱਕ ਨਹੀਂ ਠੀਕ ਹੁੰਦੀ ਤਦ ਤੱਕ ਮਾਈਲਡ ਐਂਟੀਹਿਸਟਾਮਿਨਸ ਲਿੱਤੇ ਜਾ ਸਕਦੇ ਨੇ, ਆਪਣੇ ਆਪ ਵੀ ਤੇ ਡਾਕਟਰੀ ਸਲਾਹ ਨਾਲ ਵੀ, ਕਿਉਂਕਿ ਹਿਸਟਾਮਿਨਸ ਜਿਹੜੇ ਹੈਗੇ ਐਂਟੀਹਿਸਟਾਮਿਨਸ OTC ਬ੍ਰਾਂਡ ਹੈ ਤੇ ਤੁਹਾਨੂੰ ਓਵਰ ਦਾ ਕਾਊਂਟਰ ਵੀ ਆਪਣੇ ਆਪ ਵੀ ਮਿਲ ਸਕਦੇ ਨੇ। ਪਰ ਜੇ ਤੁਸੀਂ ਆਪ ਨਹੀਂ ਡਿਸਾਈਡ ਕਰ ਸਕੋ ਤਾਂ ਫਿਰ ਜ਼ਰੂਰ ਡਰਮਾਟੋਲੋਜਿਸਟ ਨੂੰ ਮਿਲ ਕੇ ਉਹਨਾਂ ਦੀ ਸਲਾਹ ਨਾਲ ਐਂਟੀਹਿਸਟਾਮਿਨਸ ਲਓ। ਡਾਕਟਰ ਨਿਧੀ, ਜੇਕਰ ਇਲਾਜ ਨਾ ਕੀਤਾ ਜਾਵੇ ਤਾਂ ਕੀ ਛਪਾਕੀ ਦੀਆਂ ਸੰਭਾਵੀ ਪੇਚੀਦਗੀਆਂ ਕੀ ਹੋਣਗੀਆਂ? ਜੇ ਅਸੀਂ ਨਹੀਂ ਕਰਾਂਗੇ ਇਹਦਾ ਟ੍ਰੀਟਮੈਂਟ ਹਾਈਵਸ ਦਾ, ਤੇ ਕੁਆਲਿਟੀ ਆਫ ਲਾਈਫ ਬਹੁਤ ਖਰਾਬ ਹੁੰਦੀ ਹੈ, ਕਿਉਂਕਿ ਜਦੋਂ ਸਾਡੇ ਕੋਲ ਪੇਸ਼ੈਂਟ ਆਉਂਦੇ ਹੈ ਤੇ ਅਸੀਂ ਉਹਨਾਂ ਨੂੰ ਅਸੈਸ ਕਰਦੇ ਹਾਂ ਕਿ ਉਹਨਾਂ ਨੂੰ ਕਿੰਨਾ ਸਵੀਅਰ ਅਰਟੀਕੇਰੀਆ ਹੈ। ਉਹਦੇ ਲਈ ਇੱਕ ਸਕੇਲ ਵੀ ਹੈ, ਅਰਟੀਕੇਰੀਆ ਸਵੇਰਿਟੀ ਇੰਡੈਕਸ ਸਕੇਲ। ਸੋ ਉਹਦੇ 'ਚ ਬੇਸਿਕਲੀ ਅਸੀਂ ਇਹ ਦੇਖਦੇ ਹਾਂ ਕਿ ਕਿੰਨੇ ਉਹਨਾਂ ਨੂੰ ਹਾਈਵਸ ਹੋ ਰਹੇ ਨੇ ਤੇ ਕਿੰਨੀ ਖਾਰਿਸ਼ ਹੈ। ਜੇ ਕਿਸੇ ਮਰੀਜ਼ ਨੂੰ ਬਹੁਤ ਜ਼ਿਆਦਾ ਖਾਰਿਸ਼ ਹੈ ਤੇ 50 ਤੋਂ ਜ਼ਿਆਦਾ ਉਹਨੂੰ ਹਾਈਵਸ ਹੋ ਰਹੇ ਨੇ ਪਰ ਡੇ, ਤੇ ਫਿਰ ਉਹਦੇ ਲਈ ਆਪਣੇ ਕੰਮਕਾਜ ਤੇ ਫੋਕਸ ਕਰਕੇ ਕੰਮ ਕਰਨਾ, ਪਰਫਾਰਮ ਕਰਨਾ ਤੇ ਅਚੀਵ ਕਰਨਾ, ਐਕਸੈਲ ਕਰਨਾ ਬਹੁਤ ਮੁਸ਼ਕਿਲ ਹੋ ਸਕਦਾ ਹੈ। ਸੋ ਸਭ ਤੋਂ ਵੱਡੀ ਕੰਪਲਿਕੇਸ਼ਨ ਤਾਂ ਇਹ ਹੈ ਕਿ ਉਹਦੀ ਪਰਫਾਰਮੈਂਸ ਹੀ ਪੂਅਰ ਹੋ ਜਾਏਗੀ। ਇਸ ਤੋਂ ਇਲਾਵਾ ਜੇ ਅਸੀਂ ਹੈਲਥ ਗਰਾਊਂਡਸ ਤੇ ਉਹਦੀ ਪੇਚੀਦਗੀਆਂ ਨੂੰ ਦੇਖੀਏ ਤੇ ਅਰਟੀਕੇਰੀਆ ਜਿਹੜਾ ਹੈਗਾ ਜੀ ਆਟੋਇਮਿਊਨ ਡਿਸਆਰਡਰਸ ਦੇ ਨਾਲ ਹੈ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਕੋਵਿਡ ਵਿੱਚ ਵੀ ਅਰਟੀਕੇਰੀਆ ਬਹੁਤ ਜ਼ਿਆਦਾ ਦੇਖਿਆ ਗਿਆ। ਸੋ ਜੇ ਅਰਟੀਕੇਰੀਆ ਨਾ ਅਨਟ੍ਰੀਟਡ ਰਹੇਗਾ ਤੇ ਕਈ ਵਾਰ ਉਹ ਸਕਿਨ ਤੇ ਇਨਫੈਕਸ਼ਨਸ ਵਗੈਰਾ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਵੀ ਲੈ ਆਉਂਦਾ ਹੈ ਤੇ ਨਾਲ ਕੋਈ ਆਟੋਇਮਿਊਨ ਡਿਸਆਰਡਰ ਮਿਸ ਵੀ ਹੋ ਸਕਦਾ ਹੈ। ਅਰਟੀਕੇਰੀਅਲ ਵੈਸਕੂਲਾਈਟਿਸ ਵੀ ਇੱਕ ਟਰਮ ਹੈ ਜਿਹਦੇ ਵਿੱਚ ਹਾਈਵਸ ਜਿਹੜੇ 24 ਘੰਟੇ ਤੋਂ ਵੱਧ ਰਹਿੰਦੇ ਨੇ, ਤੇ ਜੇ ਉਹ ਮਿਸ ਹੋ ਜਾਏ ਜਾਂ ਉਹ ਅਨਟ੍ਰੀਟਡ ਰਹੇ ਤੇ ਕਈ ਵਾਰ ਉਹ ਹੋਰ ਇੰਟਰਨਲ ਆਰਗਨਸ ਤੇ ਵੀ ਇਫੈਕਟ ਕਰ ਸਕਦਾ ਹੈ, ਕਿਡਨੀਜ਼ ਵਗੈਰਾ ਤੇ। ਤੇ ਇੱਕ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਜੇ ਐਂਜੀਓਡੀਮਾ ਅਨਟ੍ਰੀਟਡ ਰਹੇ ਤੇ ਕਈ ਵਾਰ ਵਿੰਡ ਪਾਈਪ ਨੂੰ ਸਵੈਲਿੰਗ ਕਰਕੇ ਤੇ ਇੱਕਦਮ ਤੋਂ ਪੇਸ਼ੈਂਟ ਮਰ ਵੀ ਸਕਦਾ ਹੈ। ਇਸ ਤੋਂ ਇਲਾਵਾ ਐਨਾਫਿਲੈਕਟਿਕ ਸ਼ੌਕ ਵੀ ਹੋ ਸਕਦਾ ਹੈ। ਓਕੇ ਡਾਕਟਰ ਨਿਧੀ, ਮੇਰਾ ਅਗਲਾ ਸਵਾਲ ਤੁਹਾਡੇ ਤੋਂ ਹੈ ਕਿ ਕੀ ਛਪਾਕੀ ਜਾਂ ਅਰਟੀਕੇਰੀਆ ਤਣਾਅ ਕਾਰਨ ਵੀ ਹੋ ਸਕਦਾ ਹੈ? ਇਸ ਸਟ੍ਰੈਸ ਅ ਕਾਜ਼ ਆਫ ਅਰਟੀਕੇਰੀਆ? ਜੇਕਰ ਹਾਂ ਤਾਂ ਇਹਦੀ ਕੋਈ ਅਲੱਗ ਪਹਿਚਾਨ ਹੈ ਜਾਂ ਇਹ ਨਾਰਮਲ ਅਰਟੀਕੇਰੀਆ ਵਾਂਗੂ ਹੀ ਦਿਖਾਈ ਦਿੰਦਾ ਹੈ? ਸਟ੍ਰੈਸ ਤਾਂ ਬਹੁਤ ਸਾਰੀ ਪ੍ਰੋਬਲਮਸ ਦੀ ਜੜ ਹੈ, ਕਿਉਂਕਿ ਸਟ੍ਰੈਸ ਦੇ ਨਾਲ ਸਾਡੇ ਬੋਡੀ ਵਿੱਚ ਇਸ ਤਰ੍ਹਾਂ ਦੇ ਕੈਮੀਕਲ ਸਿਕਰੀਟ ਹੁੰਦੇ ਨੇ ਜਿਹੜੇ ਕਿ ਸਾਡੀ ਬੋਡੀ ਦੀ ਨਾਰਮਲ ਫੰਕਸ਼ਨਿੰਗ ਨੂੰ ਬਿਲਕੁਲ ਹੀ ਅਪਸੈਟ ਕਰ ਦਿੰਦੇ ਨੇ। ਸੋ ਸਟ੍ਰੈਸ ਇੰਡਿਊਸਡ ਅਰਟੀਕੇਰੀਆ ਕਾਫੀ ਕਾਮਨ ਹੈ, ਬਟ ਇਹਦੇ ਵਿੱਚ ਜਿਹੜੀ ਲੱਕੀਲੀ ਜਿਹੜੀ ਐਂਟੀਹਿਸਟਾਮਿਨਸ ਅਸੀਂ ਦਿੰਦੇ ਹਾਂ ਪੇਸ਼ੈਂਟ ਦੀ ਛਪਾਕੀ ਦੂਰ ਕਰਨ ਲਈ, ਉਹਨਾਂ ਵਿੱਚ ਹਲਕਾ ਜਿਹਾ ਸਿਡੇਟਿਵ ਇਫੈਕਟ ਵੀ ਹੁੰਦਾ ਹੈਗਾ, ਨੀਂਦ ਸਾਈਡ ਇਫੈਕਟ ਦੇ ਤੌਰ ਤੇ ਥੋੜਾ ਜਿਹਾ ਨੀਂਦ ਇੰਡਿਊਸ ਕਰਦੀਆਂ ਨੇ। ਸੋ ਉਹ ਜਿਹੜਾ ਸਟ੍ਰੈਸ ਹੈ ਬੜੀ ਈਜ਼ੀਲੀ ਐਂਟੀਹਿਸਟਾਮਿਨਸ ਦੇ ਨਾਲ ਕਵਰ ਅਪ ਹੋ ਜਾਂਦਾ ਹੈ ਤੇ ਟ੍ਰੀਟਮੈਂਟ ਉਹਦੇ ਵਿੱਚ ਸਿੰਪਲ ਐਂਟੀਹਿਸਟਾਮਿਨਸ ਹੀ ਰਹਿੰਦੀਆਂ, ਸਾਨੂੰ ਉਸ ਤੋਂ ਇਲਾਵਾ ਕੁਝ ਵੀ ਹੋਰ ਨਹੀਂ ਦੇਣਾ। ਅੱਛਾ ਡਾਕਟਰ ਸ਼ਰਮਾ, does urticaria gets worse at night? ਰਾਤ ਨੂੰ ਕੀ ਵਿਗੜ ਜਾਂਦਾ ਹੈ, ਜ਼ਿਆਦਾ ਹੁੰਦਾ ਹੈ? ਇਹਦੀ ਕੀ ਮਤਲਬ ਇਹਦੇ ਕੀ ਲੱਛਣ ਨੇ ਕਿ ਇਹ ਰਾਤ ਨੂੰ ਜ਼ਿਆਦਾ ਤੰਗ ਕਰਦਾ?
ਵੈਸੇ ਤਾਂ ਇਹਦਾ ਇਸ ਤਰ੍ਹਾਂ ਦਾ ਕੋਈ ਨਹੀਂ ਹੈ ਡਾਟਾਬੇਸ ਕਿ ਜਿਹਦੇ ਵਿੱਚ ਇਹ ਹੋਏ ਕਿ ਹਾਂ ਅਰਟੀਕੇਰੀਆ ਰਾਤ ਨੂੰ ਵਿਗੜ ਜਾਂਦਾ ਹੈ, ਬਟ ਯੂਜਲੀ ਦੇਖਿਆ ਕੀ ਗਿਆ ਹੈਗਾ ਕਿ ਜਦੋਂ ਸਾਡੀ ਸਕਿਨ ਤੇ ਥੋੜੀ ਜਿਹੀ ਈਚਿੰਗ ਹੁੰਦੀ ਹੈ ਤੇ ਅਸੀਂ ਈਚਿੰਗ ਕਰਦੇ ਹਾਂ ਤੇ ਉਹ ਸਵੈਲਿੰਗਸ ਜਿਹੜੀਆਂ ਹੈ ਜ਼ਿਆਦਾ ਵੱਧਦੀਆਂ ਨੇ। ਸੋ ਸਿੰਸ ਰਾਤ ਨੂੰ ਅਸੀਂ ਥੋੜੇ ਰਿਲੇਟਿਵਲੀ ਫ੍ਰੀ ਹੁੰਦੇ ਹਾਂ, ਸਾਡਾ ਕੰਮ ਕਾਜ ਤੋਂ ਅਸੀਂ ਸਾਡਾ ਮੈਂਟਲੀ ਅਸੀਂ ਰਿਲਾਈਨਡ ਹੁੰਦੇ ਹਾਂ ਤੇ ਅਸੀਂ ਆਪਣੀ ਸਕਿਨ ਤੇ ਆਪਣੀ ਬੋਡੀ ਤੇ ਖਾਰਿਸ਼ ਕਾਫੀ ਜ਼ਿਆਦਾ ਕੁਆਂਟੀਟੀ ਚ ਕਰਦੇ ਹਾਂ, ਉਹਦੇ ਨਾਲ ਸਾਡੇ ਹਾਈਵਸ ਜਿਹੜੇ ਹੈਗੇ ਆ ਐਕਟਿਵ ਹੋ ਜਾਂਦੇ ਨੇ। ਬਟ ਅਗੇਨ ਜੇ ਪੇਸ਼ੈਂਟ ਨੂੰ ਦਿਨ ਵਿੱਚ ਹਾਈਵਸ ਹੋ ਰਹੇ ਨੇ ਤੇ ਉਹਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਡੋਜ਼ ਆਪਣੀ ਐਂਟੀਹਿਸਟਾਮਿਨ ਦੀ ਲੈ ਲੈਣੀ ਚਾਹੀਦੀ ਹੈ, ਜਿਹਦੇ ਨਾਲ ਉਹਦੀ ਇੱਕ ਤਾਂ ਇਹ ਹੈ ਕਿ ਸਾਈਡ ਇਫੈਕਟ ਜਿਹੜਾ ਹੈ ਐਂਟੀਹਿਸਟਾਮਿਨਸ ਦਾ ਸਿਡੇਸ਼ਨ ਦਾ ਉਹ ਰਾਤ ਦੀ ਨੀਂਦ ਦੇ ਵਿੱਚ ਹੀ ਮਿਕਸ ਹੋ ਕੇ ਕਵਰ ਅਪ ਹੋ ਜਾਏਗਾ, ਤੇ ਸੈਕੰਡਲੀ ਉਹਨੂੰ ਰਾਤ ਦੇ ਵੇਲੇ ਹਾਈਵਸ ਜ਼ਿਆਦਾ ਨਹੀਂ ਹੋਣਗੀਆਂ। ਓਕੇ, ਤੇ ਕੀ ਅਰਟੀਕੇਰੀਆ ਸਾਨੂੰ ਥਕਾਉਂਦਾ ਹੈ? ਇਹਦੇ ਚ ਫਟੀਗ ਜ਼ਿਆਦਾ ਹੁੰਦੀ ਹੈ ਹਾਂ ਡਿਊਰਿੰਗ ਦਿਸ? ਐਗਜ਼ੈਕਟਲੀ ਉਹ ਮੈਂ ਤੁਹਾਨੂੰ ਪਹਿਲੇ ਹੀ ਕਹਿ ਚੁੱਕੀ ਹਾਂ ਕਿ ਕੁਆਲਿਟੀ ਆਫ ਲਾਈਫ ਬਹੁਤ ਖਰਾਬ ਹੋ ਜਾਂਦੀ ਹੈ। ਪੇਸ਼ੈਂਟ ਖਾਰਿਸ਼ ਕਰ ਕਰਕੇ ਹੀ ਇੱਕ ਤਾਂ ਆਪਣੇ ਕੰਮ ਤੇ ਨਹੀਂ ਫੋਕਸ ਕਰ ਪਾਉਂਦਾ ਤੇ ਦੂਸਰਾ ਉਹ ਮੈਂਟਲੀ ਤੇ ਫਿਜ਼ੀਕਲੀ ਕਾਫੀ ਟਾਇਰਡ ਫੀਲ ਕਰਦਾ ਹੈ। ਓਕੇ, ਤੇ ਡਾਕਟਰ ਸ਼ਰਮਾ ਜਿਹੜੇ ਛਪਾਕੀ ਤੇ ਸਾਡੇ ਮਰੀਜ਼ ਨੇ, ਇਹਨਾਂ ਨੂੰ ਕੋਈ ਖੁਰਾਕ ਸੰਬੰਧੀ ਸਾਵਧਾਨੀਆਂ ਵਰਤਣੀ ਚਾਹੀਦੀਆਂ ਨੇ? ਕੋਈ ਸਪੈਸ਼ਲ ਡਾਈਟਰੀ ਪ੍ਰੀਕਾਸ਼ਨ ਲੈਣਾ ਚਾਹੀਦਾ? ਬਿਲਕੁਲ ਲੈਣਾ ਚਾਹੀਦਾ ਹੈਗਾ, ਕਿਉਂਕਿ ਸਾਡੇ ਆਲੇ ਦੁਆਲੇ ਇੰਨੇ ਸਾਰੇ ਅਲਰਜਨਸ ਨੇ, ਅਸੀਂ ਇੰਨੀਆਂ ਚੀਜ਼ਾਂ ਖਾਂਦੇ ਹਾਂ, ਚਾਹੇ ਅਸੀਂ ਡਿਸ਼ ਆਪਣੇ ਘਰ ਦੀ ਬਣਾਈ ਹੋਈ ਦਾਲ ਹੀ ਸਿਰਫ ਖਾ ਰਹੇ ਹਾਂ, ਪਰ ਆਮ ਸ਼ੋਰ ਕਿ ਉਹਨਾਂ ਘਰ ਦੇ ਲੇਡੀ ਨੇ ਉਹਦੇ ਵਿੱਚ ਹੀ ਘੱਟੋ ਘੱਟ ਨਹੀਂ 10-15 ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਨੇ, ਸਪਾਈਸਿਸ ਪਾਏ ਨੇ। ਸੋ ਹੁਣ ਇੱਕ ਕਿਸੇ ਵੀ ਇੱਕ ਸਪਾਈਸ ਦੇ ਨਾਲ ਪ੍ਰੋਬਲਮ ਹੋ ਸਕਦੀ ਹੈ। ਸੋ ਅੱਜ ਤੋਂ 20 ਸਾਲ ਪਹਿਲੇ ਜਦੋਂ ਇੰਨਾ ਐਲਰਜੀ ਪੈਨਲ ਟੈਸਟ ਵਗੈਰਾ ਨਹੀਂ ਹੁੰਦੇ ਸੀਗੇ, ਸੋ ਅਸੀਂ ਡਰਮਾਟੋਲੋਜਿਸਟ ਪੇਸ਼ੈਂਟ ਨੂੰ ਕਹਿੰਦੇ ਸੀਗੇ ਕਿ ਤੁਸੀਂ ਬਿਲਕੁਲ ਬਲੈਂਡ ਡਾਈਟ ਖਾਣੀ ਹੈ। ਦੈਟ ਯੂਜ਼ਡ ਟੂ ਬੀ ਕਿ ਅਸੀਂ ਸਾਰੇ ਦੇ ਸਾਰੇ ਐਲਰਜਨਸ ਨੂੰ ਐਲੀਮੀਨੇਟ ਕਰ ਦਿੰਦੇ ਸੀਗੇ। ਚਾਵਲ ਬਿਲਕੁਲ ਸਿਰਫ ਉਬਲੇ ਚਾਵਲ ਖਾਣ ਨੂੰ ਕਹਿੰਦੇ ਸੀ, ਤੇ 5 ਦਿਨ 10 ਦਿਨ ਖਾ ਕੇ ਜੇ ਐਲਰਜੀ ਨਹੀਂ ਹੋ ਰਹੀ ਹੈ ਫਿਰ ਅਸੀਂ ਇੱਕ ਇੱਕ ਚੀਜ਼ ਕਰਕੇ ਇੰਟਰੋਡਿਊਸ ਕਰਦੇ ਸੀ। ਸੋ ਬੇਸਿਕਲੀ ਕਿ ਇੰਨੇ ਐਲਰਜਨਸ ਸਾਡੇ ਆਲੇ ਦੁਆਲੇ ਨੇ ਇਸ ਤੋਂ ਖਾਣ ਵਿੱਚ। ਇਸ ਤੋਂ ਇਲਾਵਾ ਇਨਹੇਲੈਂਟਸ ਬਹੁਤ ਨੇ। ਮਿੱਟੀ ਦੇ ਵਿੱਚ ਕੁਝ ਕੀੜਾ ਹੁੰਦਾ ਹੈ, ਹਾਊਸ ਡਸਟ ਮਾਈਟ ਜਿਹਨੂੰ ਕਹਿੰਦੇ ਆ, ਫਿਰ ਪਲਾਂਟਸ ਤੇ ਪੋਲਨ ਗ੍ਰੇਨਸ ਜਿਹੜੇ ਹਵਾ 'ਚ ਉੱਡਦੇ ਨੇ, ਜਿਹੜੀ ਵੀਟ ਦੀ ਕਟਾਈ ਦੇ ਮੌਸਮ 'ਚ ਜਿਹੜੀ ਉਹਦੀ ਹਸਕ ਹੈ ਉਹਦੇ ਕਰਕੇ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਇਨਹੇਲੈਂਟਸ ਦੇ ਫਾਰਮ 'ਚ ਐਲਰਜੀ ਕਰ ਸਕਦੀ ਹੈ ਤੇ ਖਾਣ ਵਿੱਚ ਐਲਰਜੀ ਕਰ ਸਕਦੀ ਹੈ। ਸੋ ਆਇਡੈਂਟੀਫਾਈ ਕਰਕੇ ਕਿ ਕੀ ਚੀਜ਼ ਉਹਨਾਂ ਨੂੰ ਲੱਗਦੀ ਹੈ, ਕਿ ਕਿਸ ਤੋਂ ਬਾਅਦ ਇਹ ਪ੍ਰੋਬਲਮ ਹੋਈ, ਤੇ ਜੇ ਉਹ ਆਪਣੀ ਇੱਕ ਡਾਇਰੀ ਮੇਨਟੇਨ ਕਰ ਸਕਣ। ਲਾਈਕ ਅਸੀਂ ਆਪਣੇ ਪੇਸ਼ੈਂਟਸ ਨੂੰ ਕਹਿੰਦੇ ਕਿ ਐਟ ਦਾ ਐਂਡ ਆਫ ਦਾ ਡੇ ਤੁਸੀਂ ਜੋਟ ਡਾਊਨ ਕਰੋ, ਨੋਟ ਕਰੋ ਕਿ ਤੁਸੀਂ ਅੱਜ ਸਵੇਰ ਤੋਂ ਲੈ ਕੇ ਕਿਹੜੀ ਕਿਹੜੀ ਚੀਜ਼ ਖਾਈ ਹੈ, ਐਂਡ ਦੈਨ ਨੋਟ ਕਰੋ ਕਿ ਕਿਸ ਦਿਨ ਤੁਹਾਨੂੰ ਐਲਰਜੀ ਹੋਈ ਹੈ। ਸੋ ਆਊਟ ਆਫ that diary we were able to find out ਕਿ ਅੱਛਾ ਇਸ ਹਰ ਵਾਰੀ ਐਲਰਜੀ ਜਾਂ ਅਰਟੀਕੇਰੀਆ ਜਾਂ ਧੱਫੜ ਜਿਹੜਾ ਹੈਗਾ ਚਾਹ ਲੈਣ ਤੋਂ ਬਾਅਦ ਹੋਇਆ ਸੀਗਾ। ਉਸ ਦਿਨ ਵੀ ਚਾਹ ਪੀਤੀ ਸੀਗੀ, ਉਸ ਤੋਂ ਵੀ ਪਹਿਲੇ ਪੀਤੀ ਸੀਗੀ, ਤਾਂ ਮੇਬੀ ਟੀ ਲੀਵਸ ਤੋਂ ਐਲਰਜੀ ਹੈ। ਸੋ ਦਿਸ ਇਜ਼ ਅ ਕਾਈਂਡ ਆਫ ਕਰੂਡ ਮੈਥਡ ਆਫ ਫਾਈਂਡਿੰਗ ਆਊਟ ਕਿ ਕਿਸ ਚੀਜ਼ ਤੋਂ ਐਲਰਜੀ ਹੋ ਸਕਦੀ ਹੈ। ਓਕੇ, ਡਾਕਟਰ ਨਿਧੀ, ਅਸੀਂ ਅਰਟੀਕੇਰੀਆ ਬਾਰੇ ਇੰਨਾ ਕੁਝ ਤੁਸੀਂ ਸਾਨੂੰ ਦੱਸਿਆ ਹੈ। ਇੱਕ ਸਵਾਲ ਜੋ ਸਾਡੇ ਜ਼ਿਹਨ 'ਚ ਆਉਂਦਾ ਹੈ ਕਿ ਕੀ ਛਪਾਕੀ ਨੂੰ ਛੂਤ ਦੀ ਬਿਮਾਰੀ ਕਿਹਾ ਜਾ ਸਕਦਾ ਹੈ? ਇਜ਼ ਇਟ ਕੰਟੇਜੀਅਸ? Not at all, not at all. ਬਿਲਕੁਲ ਇੱਕ ਗਲਤ ਸੋਚਣ ਦੀ ਸੋਚਧਾਰਾ ਹੈ। ਛਪਾਕੀ ਜਿਹੜੀ ਹੈਗੀ ਹੈ ਇਹ ਸਾਡੀ ਬੋਡੀ 'ਚ ਕਿਸੇ ਚੀਜ਼ ਤੋਂ ਐਲਰਜੀ ਜਿਹਨੂੰ ਅਸੀਂ ਕਹਿੰਦੇ ਆ ਉਹ ਹੈ, ਤੇ ਉਸ ਤੋਂ ਬਾਅਦ ਕੁਝ ਐਂਟੀਬਾਡੀਜ਼ ਜਿਹਨੂੰ ਅਸੀਂ ਆਪਣੀ ਟਰਮਸ 'ਚ ਕਹਿੰਦੇ ਆ IgE ਐਂਟੀਬਾਡੀਜ਼, ਉਹ ਐਕਸੈਸ ਅਮਾਉਂਟ 'ਚ ਪੈਦਾ ਹੋਣ ਕਰਕੇ ਇਹ ਲਾਲ ਧੱਫੜ ਹੁੰਦੇ ਨੇ। ਇਹ ਕਿਸੇ ਵੀ ਕੀੜੇ ਦੇ ਨਾਲ ਜਾਂ ਕੋਈ ਮਾਈਕਰੋ ਆਰਗੇਨਿਜ਼ਮਸ ਦੀ ਟ੍ਰਾਂਸਫਰ ਦੇ ਨਾਲ
एक बॉडी तो दूसरी बॉडी ते नहीं होंगे, कम्युनिकेबल डिजीज नहीं है। बट हाँ, ये अर्टिकेरिया इन्फेक्शंस के नाल हो सकता है। सो इन्फेक्शंस ਜਿਹੜੀਆਂ ਹੈ ਜਿਸ ਤਰ੍ਹਾਂ ਕਿ worm infestation ਜਾਂ ਹੋਰ ਪ੍ਰੋਬਲਮਸ ਜਿਹੜੀਆਂ ਉਹਨਾਂ ਨੂੰ ਕੰਟਰੋਲ ਜ਼ਰੂਰ ਕਰਨਾ ਚਾਹੀਦਾ ਹੈ, ਬਟ ਆਪਣੇ ਆਪ ਚ urticaria is not a contagious or a communicable disease। Alright, ਤੇ ਡਾਕਟਰ ਸ਼ਰਮਾ ਇਹ ਸਿਰਫ ਚਿਹਰੇ ਤੇ ਹੀ ਹੁੰਦੀ ਹੈ ਜਾਂ ਸਰੀਰ ਤੇ ਕਿਤੇ ਵੀ ਟਿਕੇਰੀਆ ਜਾਂ ਹਾਈਵਸ ਹੋ ਸਕਦੇ ਨੇ? ਨਹੀਂ, ਇਨਫੈਕਟ urticaria ਕਿਤੇ ਵੀ ਬੋਡੀ 'ਚ ਹੋ ਸਕਦਾ ਹੈ। ਬੱਚਿਆਂ 'ਚ ਬਹੁਤ ਵੱਡੇ ਵੱਡੇ ਥੱਪੜ ਉਹਨਾਂ ਦੀ ਬੈਕ 'ਚ ਦੇਖੇ ਜਾਂਦੇ ਨੇ, ਜਿਨ੍ਹਾਂ ਨੂੰ ਠੰਡੇ ਪਾਣੀ ਦੀ ਐਲਰਜੀ ਹੈ ਉਹਨਾਂ ਦੇ ਹੱਥਾਂ ਤੇ ਦੇਖੇ ਜਾਂਦੇ ਹੈ। ਸੋ ਬੋਡੀ ਦੇ ਕਿਸੇ ਵੀ ਹਿੱਸੇ 'ਚ ਹੋ ਸਕਦਾ ਹੈ, ਬਟ ਉਹਨਾਂ ਦੀ ਪਲੇਸ ਨੂੰ ਦੇਖਦੇ ਹੋਏ ਸਾਨੂੰ ਕੁਝ ਆਈਡੀਆ ਮਿਲ ਜਾਂਦਾ ਹੈ ਕਿ ਕਿਉਂ ਹੋਏ ਹੋਣਗੇ। ਮਤਲਬ ਕਈ ਵਾਰ ਹੁੰਦਾ ਕਿ ਫਿਜ਼ੀਕਲ ਏਜੰਟਸ ਕਰਕੇ ਵੀ ਥੱਪੜ ਹੁੰਦੇ ਨੇ, ਜਿਸ ਤਰ੍ਹਾਂ ਕਿ ਕਈ ਇੰਸਟਰੂਮੈਂਟਸ ਬਜਾਉਂਦੇ ਹੈ ਜਾਂ ਫਿਰ ਹਥੌੜੇ ਦਾ ਕੰਮ ਕਰਦੇ ਨੇ, ਉਹਨਾਂ ਨੂੰ ਵਾਈਬ੍ਰੇਸ਼ਨ ਕੇ ਹੁੰਦੇ ਨੇ, ਤਾਂ ਵੀ ਉਹਨਾਂ ਦੇ ਹੱਥਾਂ 'ਚ ਹੋ ਸਕਦੇ ਨੇ। ਸੋ ਕੋਈ ਇੱਕ ਪ੍ਰੈਡਿਲੈਕਸ਼ਨ ਨਹੀਂ ਹੈ ਕਿ ਕਿਸੇ ਜਗ੍ਹਾ ਤੇ ਹੀ ਹੋ। ਆਲਰਾਈਟ, ਤੇ ਇਹਦੀ ਟਿਕੇਰੀਆ ਦੀ ਜਾਂਚ ਲਈ ਕਿਹੜੇ ਲੈਬ ਟੈਸਟ ਦੀ ਲੋੜ ਹੁੰਦੀ ਹੈ ਤੇ ਛਪਾਕੀ ਦਾ ਇਲਾਜ ਕਰਨ ਹੈਤੂ ਅਸੀਂ ਕਿਹੜੇ ਲੈਬ ਟੈਸਟ ਕਰਾ ਸਕਦੇ ਹਾਂ? ਸਭ ਤੋਂ ਪਹਿਲੇ ਤੇ ਜਿਹੜਾ ਮਿਨੀਮਲ ਲੈਬ ਟੈਸਟ ਹੈ ਉਹ CBC ਹੀ ਹੈ, ਬਲੱਡ ਕਾਊਂਟ। HB ਠੀਕ ਹੋਣਾ ਚਾਹੀਦਾ ਹੈ। ਜੇ HB ਘੱਟ ਹੈ, ਅਨੀਮੀਆ ਹੈ, ਤੇ ਹੋ ਸਕਦਾ ਹੈ ਕਿ ਪੇਸ਼ੈਂਟ ਦੇ ਵਰਮਸ ਹੋਣ। ਫਿਰ TLC ਹੈ ਕਿ TLC ਪੇਸ਼ੈਂਟ ਦੀ ਵਧੀ ਹੋਈ ਹੈ ਕਿ ਠੀਕ ਹੈ, ਨਾਰਮਲ ਹੈ। DLC ਹੈ, ਡਿਫਰੈਂਸ਼ੀਅਲ ਲਿਊਕੋਸਾਈਟ ਕਾਊਂਟ, ਉਹਦੇ ਵਿੱਚ ਜੇ ਈਓਸਨੋਫਿਲਸ ਵਧੇ ਹੋਏ ਨੇ ਤੇ ਉਹ ਵੀ ਇੱਕ ਐਲਰਜੀ ਦੀ ਵੀ ਨਿਸ਼ਾਨੀ ਹੈ ਤੇ ਨਾਲ ਪੇਟ 'ਚ ਕੀੜੇ ਹੋਣ ਦੀ ਵੀ ਨਿਸ਼ਾਨੀ ਹੈ। ਇਸ ਇਲਾਵਾ ਥਾਇਰੋਇਡ ਟੈਸਟ ਕਾਫੀ ਜ਼ਰੂਰੀ ਹੈ, ਜਿਸ ਤਰ੍ਹਾਂ ਕਿ ਮੈਂ ਆਟੋਇਮਿਊਨ अर्टिकेरिया कह रही सीगी। ऑटोइम्यून अर्टिकेरिया च थायराइड की प्रॉब्लम काफी कॉमनली देखी गई है। कुछ कोलेजन वैस्कुलर डिजीजेस ने जिन्हां विच DNA टेस्ट जे पॉजिटिव आए ते असी समझते हैं कि कोलेजन वैस्कुलर डिजीज ना होए। यूरिन इन्फेक्शन ਨੂੰ ਰੂਲ ਆਊਟ ਕਰਨ ਲਈ यूरिन ਦਾ ਟੈਸਟ ਕਰਵਾਉਣਾ ਜ਼ਰੂਰੀ ਹੈ। ਸਟੂਲ ਦੇ ਵਿੱਚ ਸਟੂਲ ਟੈਸਟ ਕਰਵਾਉਣਾ ਜ਼ਰੂਰੀ ਹੈ, ਸਟੂਲ ਦੀ ਕੀੜੇ ਦੇਖਣ ਲਈ। ਇਸ ਤੋਂ ਇਲਾਵਾ ਹੋਰ ਜਿਹੜੇ ਐਲਰਜੀ ਪੈਨਲ ਟੈਸਟ ਹੈ ਉਹ ਅੰਟਿਲ ਅਨਲੈਸ ਡਾਕਟਰ ਵੱਲੋਂ ਰਿਕਮੈਂਡਡ ਹੋਣ ਨਹੀਂ ਕਰਾਣੇ ਚਾਹੀਦੇ। ਆਲਰਾਈਟ, ਤੇ ਡਾਕਟਰ ਸ਼ਰਮਾ ਥੋੜਾ ਜਿਹਾ ਹੋਰ ਜੇ ਅਸੀਂ ਇਸ ਨੂੰ ਇਲੈਬੋਰੇਟ ਕਰੀਏ ਕਿ ਕੀ ਇਲਾਜ ਵਜੋਂ ਕਿਹੜੇ ਵਿਕਲਪ ਹੁੰਦੇ ਨੇ, ਕੀ ਟ੍ਰੀਟਮੈਂਟ ਆਪਸ਼ਨਸ ਨੇ अर्टिकेरिया ਲਈ? ਟ੍ਰੀਟਮੈਂਟ ਆਪਸ਼ਨਸ ਐਂਟੀਹਿਸਟਾਮਿਨਸ ਹੀ ਹਨ। ਐਂਟੀਹਿਸਟਾਮਿਨਸ ਇੱਕ ਤਰ੍ਹਾਂ ਦੀਆਂ ਦਵਾਈਆਂ ਹੁੰਦੀਆਂ ਨੇ, ਕਿਉਂਕਿ अर्टिकेरिया ਇੱਕ ਮੀਡੀਏਟਰ ਜਿਹਨੂੰ ਅਸੀਂ ਹਿਸਟਾਮਿਨ ਕਹਿੰਦੇ ਆ, ਉਹਨਾਂ ਦੀ ਰਿਲੀਜ਼ ਕਰਕੇ ਇਹ ਥੱਪੜ, ਇਹ ਹਾਈਵਸ ਹੁੰਦੇ ਨੇ। ਸੋ ਉਸ ਹਿਸਟਾਮਿਨ ਨੂੰ ਕਾਊਂਟਰ ਕਰਨ ਲਈ ਮੈਡੀਸਿਨਸ ਬਣੀਆਂ ਨੇ ਜਿਨ੍ਹਾਂ ਨੂੰ ਅਸੀਂ ਐਂਟੀਹਿਸਟਾਮਿਨਸ ਕਹਿੰਦੇ ਆ। ਸਿਟਰੀਜ਼ਿਨ ਦੀ ਗੋਲੀ ਦੇ ਨਾਮ ਤਾਂ ਸਾਰਿਆਂ ਨੇ ਦਰਸ਼ਕਾਂ ਨੇ ਸੁਣਿਆ ਹੋਣਾ, ਉਹ ਵੀ ਇੱਕ ਐਂਟੀਹਿਸਟਾਮਿਨ ਹੀ ਹੈ। ਬਟ ਐਂਟੀਹਿਸਟਾਮਿਨਸ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ। ਕੁਝ ਐਂਟੀਹਿਸਟਾਮਿਨਸ ਜੋ ਪਹਿਲੇ ਟਾਈਮ 'ਚ ਆਉਂਦੀਆਂ ਸੀ ਉਹਨਾਂ ਨਾਲ ਨੀਂਦ ਬਹੁਤ ਆਉਂਦੀ ਸੀ, ਸੋ ਡਰਾਈਵਿੰਗ ਕਰਨ 'ਚ ਤੇ ਹੋਰ ਕੋਈ ਇਸ ਤਰ੍ਹਾਂ ਦੀ ਆਪਣੀਆਂ ਸਟੂਡੈਂਟਸ ਨੂੰ ਆਪਣੇ ਆਪ ਨੂੰ ਐਕਟਿਵ ਰੱਖਣ ਲਈ ਕਾਫੀ ਮੁਸ਼ਕਿਲ ਹੁੰਦੀ ਸੀਗੀ। ਸੋ ਨਿਊਅਰ ਐਂਟੀਹਿਸਟਾਮਿਨਸ ਹੁਣ ਆ ਗਈਆਂ ਨੇ ਜਿਨ੍ਹਾਂ 'ਚ ਨੀਂਦ ਨਹੀਂ ਆਉਂਦੀ ਹੈ ਤੇ ਉਹ ਕਾਫੀ ਬੈਟਰ ਕੁਆਲਿਟੀ ਆਫ ਲਾਈਫ ਦਿੰਦੀ ਹੈ। ਸੋ ਬੇਸਿਕਲੀ ਤਾਂ ਇਹਦਾ ਟ੍ਰੀਟਮੈਂਟ ਐਂਟੀਹਿਸਟਾਮਿਨਸ ਹੀ ਹੈ। ਬਟ ਜੇ ਪੇਸ਼ੈਂਟ ਨੂੰ ਇਹਦੇ ਨਾਲ ਰਿਲੀਫ ਨਹੀਂ ਮਿਲੇ ਤਾਂ ਇਸ ਤੋਂ ਇਲਾਵਾ ਕੁਝ ਦਵਾਈਆਂ ਜਿਸ ਤਰ੍ਹਾਂ ਕਿ ਮਿਥੋਟ੍ਰੈਕਸੇਟ, ਸਾਈਕਲੋਸਪੋਰਿਨ, ਕੁਝ ਐਡਵਾਂਸਡ ਮੋਨੋਕਲੋਨਲ ਐਂਟੀਬਾਡੀਜ਼ ਵੀ अर्टिकेरिया ਦੇ ਟ੍ਰੀਟਮੈਂਟ 'ਚ ਦਿੱਤੀਆਂ ਜਾਂਦੀਆਂ ਨੇ। ਓਕੇ ਡਾਕਟਰ ਸ਼ਰਮਾ, ਸਾਡੇ ਨਾਲ ਕੁਝ ਦਰਸ਼ਕ ਜੁੜ ਰਹੇ ਨੇ ਜਿਨ੍ਹਾਂ ਦੇ ਬਹੁਤ ਸਾਰੇ ਸਵਾਲ ਸਾਡੇ ਕੋਲ ਆ ਰਹੇ ਨੇ। ਮਨਜੀਤ ਸਿੰਘ ਅੰਟਲ ਜੀ ਪੁੱਛ ਰਹੇ ਨੇ ਕਿ ਕੀ अर्टिकेरिया ਇੰਟਰਨਲ ਆਰਗਨਸ ਨੂੰ ਅਫੈਕਟ ਕਰ ਸਕਦਾ ਹੈ? ਸਰ, अर्टिकेरिया ਇੰਟਰਨਲ ਆਰਗਨਸ ਨੂੰ ਡਾਇਰੈਕਟਲੀ ਐਜ਼ ਸੱਚ ਨਹੀਂ ਅਫੈਕਟ ਕਰਦਾ, ਬਟ ਜਿਸ ਤਰ੍ਹਾਂ ਮੈਂ ਕਿਹਾ ਕਿ अर्टिकेरिया ਦੇ ਕਰਕੇ ਤੁਹਾਡਾ ਵਿੰਡ ਪਾਈਪ ਨੂੰ ਸਵੈਲਿੰਗ ਆ ਸਕਦੀ ਹੈ। ਇੱਕ ਬਿਮਾਰੀ ਹੈ अर्टिकेरियल वैस्कुलाइटिस,
ਜਿਹਦੇ ਵਿੱਚ ਵੈਸਲਸ ਦੇ ਉੱਤੇ ਇਫੈਕਟ ਹੁੰਦਾ ਹੈ ਤੇ ਉਹਦੀ ਪ੍ਰੈਜੈਂਟੇਸ਼ਨ ਅਰਟੀਕੇਰੀਆ ਦੀ ਤਰ੍ਹਾਂ ਹੁੰਦੀ ਹੈ, ਉਹ ਡੈਫੀਨੇਟਲੀ ਇੰਟਰਨਲ ਆਰਗਨਸ ਤੇ ਇਫੈਕਟ ਕਰ ਸਕਦਾ ਹੈ। ਪਰ ਉਹਦੇ ਵਿੱਚ ਅਰਟੀਕੇਰੀਆ 24 ਘੰਟੇ ਤੋਂ ਵੱਧ ਹਾਈਵਸ ਪਰਸਿਸਟ ਕਰਨਗੇ ਤੇ ਉਹਦੇ ਨਾਲ ਉਹ ਪੇਨਫੁਲ ਵੀ ਹੋਣਗੇ ਤੇ ਕੁਝ ਬਲੱਡ ਟੈਸਟ ਜਾਂ ਇਨਵੈਸਟੀਗੇਸ਼ਨਸ ਜਿਸ ਤਰ੍ਹਾਂ ਕਿ ਸਕਿਨ ਬਾਇਓਪਸੀ ਉਹ ਉਹਨੂੰ ਕਾਫੀ ਜਲਦੀ ਹੀ ਪਕੜ ਵਿੱਚ ਲਿਆਉਂਦੀ ਕਿ ਹਾਂ ਇਹ ਅਰਟੀਕੇਰੀਅਲ ਵੈਸਕੂਲਾਈਟਿਸ ਹੈ ਤੇ ਉਹਦਾ ਟ੍ਰੀਟਮੈਂਟ ਥੋੜਾ ਜਿਹਾ ਡਿਫਰੈਂਟ ਤਰੀਕੇ ਨਾਲ ਹੁੰਦਾ ਤੇ ਕਿਡਨੀ ਤੇ ਜਾਂ ਹੋਰ ਆਰਗਨਸ ਤੇ ਇਫੈਕਟ ਨਹੀਂ ਹੁੰਦਾ ਹੈ। ਇਹਨਾਂ ਦਾ ਇੱਕ ਹੋਰ ਸਵਾਲ ਹੈ ਕਿ ਦੇ ਜਸਟ ਵਾਂਟ ਟੂ ਨੋ ਕਿ ਕੋਈ ਸਪੈਸ਼ਲ ਫੂਡ ਜੋ ਰਿਸਪੌਂਸਿਬਲ ਹੁੰਦਾ ਅਰਟੀਕੇਰੀਆ ਲਈ। ਸਪੈਸ਼ਲ ਫੂਡ ਤਾਂ ਨਹੀਂ ਮੈਂ ਕਹਾਂਗੀ, ਬਟ ਕੋਈ ਵੀ ਫੂਡ ਜਿਹਦੇ ਚ ਪ੍ਰੋਟੀਨ ਕੰਟੈਂਟ ਜ਼ਿਆਦਾ ਹੈ, ਜਿਸ ਤਰ੍ਹਾਂ ਕਿ ਐਗਸ, ਹੋਰ ਫਿਸ਼ਸ, ਕਿਉਂਕਿ ਜੋ ਅਲਰਜਨਸ ਨੇ ਉਹ ਵੀ ਬੇਸਿਕਲੀ ਪ੍ਰੋਟੀਨ ਦੇ ਹੀ ਬਣੇ ਹੁੰਦੇ ਨੇ। ਸੋ ਜੋ ਫੂਡ ਆਪਣੇ ਚ ਪ੍ਰੋਟੀਨ ਰਿਚ ਫੂਡ ਹੈ ਉਹ ਹਾਈਵਸ ਨੂੰ ਮੋਰ ਫ੍ਰੀਕੁਐਂਟਲੀ ਕਰ ਦਿੰਦਾ ਹੈ, ਬਟ ਐਜ਼ ਸੱਚ ਇਹ ਨਹੀਂ ਹੈ ਕੋਈ ਕਿ ਇਹ ਫੂਡ ਨੇ ਕਰਨਾ ਹੀ ਕਰਨਾ ਹੈ ਤੇ ਨਾ ਹੀ ਇਹ ਹੈ ਕਿ ਇਹ ਫੂਡ ਕਦੀ ਵੀ ਨਹੀਂ ਕਰ ਸਕਦਾ। ਸੋ ਫੂਡ ਨੂੰ ਕੈਟਾਗਰਾਈਜ਼ ਕਰਨਾ ਪੋਸੀਬਲ ਨਹੀਂ ਹੈ ਕਿਉਂਕਿ ਸਾਡੀ ਆਪਣੀ ਬੋਡੀ ਹੈ ਕਿ ਕੋਈ ਵੀ ਬੋਡੀ ਕਿਸੇ ਵੀ ਫੂਡ ਨੂੰ ਅਲਰਜੀ ਕਰ ਸਕਦੀ ਹੈ ਤੇ ਕਿਸੇ ਨੂੰ ਬਿਲਕੁਲ ਹੀ ਨਾ ਕਰੇ। ਸੋ ਮਤਲਬ so the problem lies with the patient's body rather than with the food. ਰਾਈਟ, ਸੋ ਮਤਲਬ ਹੈ ਇੰਡੀਵਿਜੂਅਲ ਨੂੰ, ਕਿਸੇ ਵੀ ਇੰਡੀਵਿਜੂਅਲ ਨੂੰ ਇੰਡੀਵਿਜੂਅਲ ਤਰੀਕੇ ਨਾਲ ਹੀ ਇਫੈਕਟ ਕਰਦਾ ਹੈ, ਅਸੀਂ ਇਹਨੂੰ ਕੈਟੇਗਰਾਈਜ਼ ਨਹੀਂ ਕਰ ਸਕਦੇ। ਬਿਲਕੁਲ ਸਹੀ। ਤੇ ਅਸੀਂ ਥੋੜਾ ਜਿਹਾ ਹੋਰ ਵੇਟ ਕਰਨੇ ਆ, ਸਾਡੇ ਹੋਰ ਕੁਝ ਦਰਸ਼ਕ ਸਾਡੇ ਨਾਲ ਜੁੜ ਰਹੇ ਨੇ ਜਿਨ੍ਹਾਂ ਦੇ ਹੋਰ ਵੀ ਸਵਾਲ ਸਾਡੇ ਕੋਲ ਆਣਗੇ, ਹੈਨਾ। ਤੇ ਉਹਦੇ ਇਲਾਵਾ ਜੇ ਅਸੀਂ ਇਹਨੂੰ ਸਮਰਾਈਜ਼ ਕਰਨਾ ਚਾਹੀਏ ਡਾਕਟਰ ਨਿਧੀ ਸ਼ਰਮਾ ਕਿ ਅਰਟੀਕੇਰੀਆ, ਹਾਈਵਸ ਜਾਂ ਛਪਾਕੀ ਕਿਸ ਤਰ੍ਹਾਂ ਸਾਡੇ ਲਾਈਫ ਸਟਾਈਲ ਨੂੰ ਅਫੈਕਟ ਕਰਦਾ ਹੈ, ਕਿਸ ਤਰ੍ਹਾਂ ਇਹ ਸਾਨੂੰ ਮਤਲਬ ਇੱਕ ਐਸੀ ਸਿਚੁਏਸ਼ਨ 'ਚ ਡਾਲ ਦਿੰਦਾ ਹੈ ਕਿ ਅਸੀਂ ਸਮਝਦੇ ਹਾਂ ਕਿ ਇਹ ਕ੍ਰੋਨਿਕ ਡਿਜ਼ੀਜ਼ ਸਾਨੂੰ ਹੋ ਗਈ ਹੈ, ਕਿ ਸਾਨੂੰ ਇਹਨੂੰ ਵੈਰੀ ਸੀਰੀਅਸਲੀ ਲੈਣਾ ਚਾਹੀਦਾ ਹੈ ਜਾਂ ਵੀ ਸ਼ੁੱਡ ਬੀ ਓਕੇ ਅਬਾਊਟ ਇਟ। ਦੇਖੋ ਹਾਈਵਸ ਤਾਂ ਜਿਹਨੂੰ ਹੁੰਦੀ ਹੈ ਉਹ ਤਾਂ ਕਾਫੀ ਜ਼ਿਆਦਾ ਤੜਫ ਹੀ ਰਿਹਾ ਹੁੰਦਾ ਹੈਗਾ ਤੇ ਆਪਣੇ ਆਪ ਮੈਡੀਕੇਸ਼ਨ ਸਭ ਤੋਂ ਜ਼ਿਆਦਾ ਕਾਮਨਲੀ ਅਸੀਂ ਕਰਦੇ ਹਾਂ। ਜੇ ਤੁਸੀਂ ਸਮਝਦੇ ਹੋ ਕਿ ਤੁਹਾਡੇ ਘਰ 'ਚ ਕਿਸੇ ਮੈਂਬਰ ਨੂੰ ਹੁੰਦੇ ਆ ਹਾਈਵਸ ਤੇ ਕੈਲਾਮਿਨ ਦਾ ਲੋਸ਼ਨ ਤੁਸੀਂ ਜ਼ਰੂਰ ਆਪਣੇ ਕੋਲ ਹੈਂਡੀ ਰੱਖੋ ਕਿਉਂਕਿ ਉਹਦੇ ਕੋਈ ਸਾਈਡ ਇਫੈਕਟ ਵੀ ਨਹੀਂ ਹੈ ਤੇ ਉਹ ਜਦੋਂ ਵੀ ਪੇਸ਼ੈਂਟ ਨੂੰ ਖਾਰਿਸ਼ ਹੋਏ ਧੱਫੜ ਹੋਣ ਤੇ ਉਹ ਲਗਾ ਦਿਓ ਕਿਉਂਕਿ ਇਹ ਇੱਕ ਕਿਸਮ ਦਾ ਵਿਸ਼ੀਅਸ ਸਾਈਕਲ ਹੁੰਦਾ ਹੈ। ਜੇ ਪੇਸ਼ੈਂਟ ਖਾਰਿਸ਼ ਕਰ ਰਿਹਾ ਤਾਂ ਹੋਰ ਉਹਦੇ ਨਵੇਂ ਧੱਫੜ ਨਿਕਲੇ ਜਾਣਗੇ। ਸੋ ਥੋੜੀ ਦੇਰ ਲਈ ਜੇ ਅਸੀਂ ਇਹਨੂੰ ਸਾਈਕਲ ਨੂੰ ਸਟਾਪ ਕਰਨਾ ਹੈ ਤੇ ਕੈਲਾਮਿਨ ਲੋਸ਼ਨ ਕਾਫੀ ਜ਼ਿਆਦਾ ਹੈਂਡੀ ਯੂਜ਼ ਹੋ ਸਕਦਾ ਹੈ। ਸੈਕਿੰਡ ਹੈ ਜੋ ਜਿੰਨੇ ਵੀ ਅਸੀਂ ਹੁਣ ਤੱਕ ਕਾਜ਼ਸ ਡਿਸਕਸ ਕੀਤੇ ਹੈ, ਇਸ ਤੋਂ ਇਲਾਵਾ ਇੱਕ ਹੁੰਦਾ ਹੈ ਡਰਮੋਗ੍ਰਾਫਿਜ਼ਮ ਕਿ ਪੇਸ਼ੈਂਟ ਸਾਡੇ ਕੋਲ ਆਉਂਦਾ ਹੈ ਕਹਿੰਦਾ ਕਿ ਜੀ ਮੇਰੀ ਨਾ ਬੋਡੀ ਤੇ ਖਾਰਿਸ਼ ਕਰਨ ਤੇ ਲਕੀਰਾਂ ਪੈ ਜਾਂਦੀਆਂ ਨੇ। ਉਹ ਫਿਜ਼ੀਕਲ ਅਰਟੀਕੇਰੀਆਜ਼ ਹੁੰਦੇ ਨੇ, ਯੂਜੂਅਲੀ ਉਹ 10 ਸਾਲ ਤੱਕ ਐਕਟਿਵ ਰਹਿੰਦੇ ਨੇ ਤੇ ਇਸ ਤਰ੍ਹਾਂ ਦੇ ਪੇਸ਼ੈਂਟਸ ਨੂੰ ਅਸੀਂ ਇਹ ਗਾਈਡ ਕਰਦੇ ਹਾਂ ਕਿ ਡੋਂਟ ਬੀ ਪੈਨਿਕੀ, ਦੇ ਵਿਲ ਗੋ ਔਨ ਦੇਅਰ ਓਨ। ਤੁਸੀਂ 10 ਇਅਰਸ ਦੇ ਕਰੀਬ ਟ੍ਰੀਟਮੈਂਟ ਲਓ, ਮਾਈਲਡ ਟੂ ਮਾਈਲਡਰ ਐਂਟੀਹਿਸਟਾਮਿਨ ਲਓ ਜਿਹਦੇ ਨਾਲ ਤੁਹਾਡੇ ਸਿੰਪਟਮਸ ਠੀਕ ਹੋਣ। ਸੋ ਸਿੰਪਟੋਮੈਟਿਕ ਟ੍ਰੀਟਮੈਂਟ ਦੇ ਨਾਲ ਅਸੀਂ ਪੇਸ਼ੈਂਟਸ ਤੇ 10 ਇਅਰਸ ਦੇ ਕਰੀਬ ਦਾ ਟਾਈਮ ਕਢਾਉਂਦੇ ਹਾਂ ਤੇ then they will become okay. ਸੋ ਇਹਦੇ ਵਿੱਚ ਕਈ ਪੇਸ਼ੈਂਟ ਸੋਚਦੇ ਨੇ ਕਿ ਵੀ ਡਾਕਟਰ ਸਾਨੂੰ ਠੀਕ ਨਹੀਂ ਕਰ ਸਕ ਰਿਹਾ, ਉਹਦੇ ਵਿੱਚ ਵੀ ਅਗੇਨ ਉਹ ਪ੍ਰੋਬਲਮ ਹੀ ਇਸ ਤਰ੍ਹਾਂ ਦੀ ਹੈ ਕਿ ਬੋਡੀ ਦੇ ਵਿੱਚੋਂ ਉਹਨੇ ਅਰਾਊਂਡ 10 ਇਅਰਸ ਦੇ ਵਿੱਚ ਨਿਕਲਣਾ ਹੈ, ਤਦ ਤੱਕ ਸਾਨੂੰ ਬੇਅਰ ਕਰਨ ਤੋਂ ਇਲਾਵਾ ਕੋਈ ਹੋਰ ਆਪਸ਼ਨ ਨਹੀਂ ਹੈ। ਲੱਕੀਲੀ ਉਹ ਪ੍ਰੋਬਲਮ ਇੰਨੀ ਨਹੀਂ ਹੁੰਦੀ ਕਿ ਅਸੀਂ ਹੈਂਡਲ ਨਾ ਕਰ ਸਕੀਏ, ਬਸ ਸਿਰਫ ਇੱਕ ਫੇਥ ਜ਼ਰੂਰੀ ਹੈ ਕਿ ਹਾਂ ਮੇਰਾ ਇਹ ਠੀਕ ਹੋ ਜਾਏਗਾ ਤੇ ਆਈ ਹੈਵ ਟੂ ਫੋਲੋ ਦ ਡਾਕਟਰ ਐਂਡ ਦੈਨ ਓਕੇ। ਡਾਕਟਰ ਨਿਧੀ ਸਾਡੇ ਨਾਲ ਨਿਸ਼ਾ ਸ਼ਰਮਾ ਜੀ ਜੁੜ ਰਹੇ ਨੇ। ਇਹਨਾਂ ਦਾ ਸਵਾਲ ਹੈ ਕਿ what pre-hospital care should be given for urticaria if anaphylactic shock is suspected? तो मैं चाहांगी ਤੁਸੀਂ ਪਹਿਲੇ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਐਨਾਫਿਲੈਕਟਿਕ ਸ਼ੌਕ ਕੀ ਹੁੰਦਾ ਹੈ। ਪਹਿਲੇ ਮੈਂ ਇਹਨਾਂ ਤੋਂ ਹੀ ਪੁੱਛਣਾ ਚਾਹਾਂਗੀ ਕਿ ਇਹਨਾਂ ਨੂੰ ਇਹ ਟਰਮ ਐਨਾਫਿਲੈਕਟਿਕ ਸ਼ੌਕ ਕਿਸ ਤਰ੍ਹਾਂ ਇਹਨਾਂ ਨੂੰ ਲੱਗੀ। ਲਾਈਕ ਕਈ ਪੇਸ਼ੈਂਟਸ ਹੁੰਦੇ ਨੇ ਐਨਾਫਿਲੈਕਟਿਕ ਸ਼ੌਕ ਕੈਨੋਟ ਬੀ ਹੈਂਡਲਡ ਐਟ ਹੋਮ, ਇਹ ਬਹੁਤ ਮੁਸ਼ਕਿਲ ਹੈ ਹੈਂਡਲ ਕਰਨੀ ਬਿਕੋਜ਼ ਇਹਦੇ ਵਿੱਚ ਬੇਸਿਕਲੀ ਐਮਰਜੈਂਸੀ ਵਿੱਚ ਹੀ ਜਾ ਕੇ ਪੇਸ਼ੈਂਟ ਦੀ
ਉਹਨਾਂ ਨੂੰ ਟ੍ਰੀਟਮੈਂਟ ਦੇਣਾ ਪੈਂਦਾ ਹੈਗਾ ਐਡਰੇਨਾਲਿਨ, ਬਟ ਘਰ ਵਿੱਚ ਇਹਨਾਂ ਨੂੰ ਕਈ ਵਾਰ ਹੁੰਦਾ ਵੇਜ਼ੋਵੇਗਲ ਅਟੈਕ ਨੂੰ ਵੀ ਪੇਸ਼ੈਂਟਸ ਮਿਸਡਾਇਗਨੋਸ ਕਰ ਜਾਂਦੇ ਨੇ ਐਜ਼ ਐਨਾਫਿਲੈਕਟਿਕ ਸ਼ੌਕ। ਵੇਜ਼ੋਵੇਗਲ ਅਟੈਕ ਉਹ ਚੀਜ਼ ਹੈ ਕਿ ਪੇਸ਼ੈਂਟ ਇੱਕਦਮ ਤੋਂ ਜਿਸ ਤਰ੍ਹਾਂ ਚੇਅਰ ਤੇ ਸਾਡੇ ਕੋਲ ਬੈਠਾ ਹੈ ਜਾਂ ਉਹਨੂੰ ਕਿਉਂਕਿ ਉਹਦਾ ਸਾਰਾ ਦਾ ਸਾਰਾ ਬਲੱਡ ਫਲੋ ਉਹਦੇ ਸਕਿਨ ਵੱਲ ਗਿਆ ਹੋਇਆ ਹੈ ਤੇ ਕਈ ਵਾਰ ਬ੍ਰੇਨ ਨੂੰ ਬਲੱਡ ਨਹੀਂ ਜਾ ਰਿਹਾ ਹੁੰਦਾ ਤੇ ਪੇਸ਼ੈਂਟ ਬੈਠੇ ਬੈਠੇ ਹੀ 2 ਮਿੰਟ ਲਈ ਅਨਕੌਂਸ਼ੀਅਸ ਹੋ ਜਾਂਦਾ ਹੈ। ਸੋ ਉਸ ਤਰ੍ਹਾਂ ਦੇ ਕੇਸਿਸ ਵਿੱਚ ਪੇਸ਼ੈਂਟ ਨੂੰ ਲਿਟਾ ਦੇਣਾ ਹੈ ਕੰਫਰਟੇਬਲੀ ਤੇ ਉਹਦੀ ਲੈਗਸ ਰੇਜ਼ ਕਰ ਦੇਣੀ ਹੈ ਉਹਦੇ ਹੈਡ ਤੋਂ ਕਾਫੀ ਉੱਤੇ, ਤਾਂ ਕਿ ਜਿੰਨਾ ਵੀ ਬਲੱਡ ਉਹਦੀ ਲੈਗਸ ਦੇ ਵਿੱਚ ਪੂਲਿੰਗ ਹੋਈ ਹੈ ਉਹ ਸਾਰਾ ਹਾਰਟ ਵੱਲ ਨੂੰ ਤੇ ਬ੍ਰੇਨ ਵੱਲ ਨੂੰ ਮੂਵ ਕਰ ਜਾਏ ਤੇ ਜਿਹਨੂੰ ਅਸੀਂ ਕਹਿੰਦੇ ਨਾ ਕਿ ਅਨਕੌਂਸ਼ੀਅਸਨੈਸ ਫॉर ਅ ਸੈਕਿੰਡ ਫॉर ਅ ਮਿੰਟ ਉਹ ਰਿਵਾਈਵ ਹੋ ਜਾਂਦਾ ਹੈ ਤੇ ਦੈਨ ਦਾ ਪੇਸ਼ੈਂਟ ਇਜ਼ ਟੋਟਲੀ ਨਾਰਮਲ। ਤੇ ਐਟ ਦ ਸੇਮ ਟਾਈਮ ਕਈ ਵਾਰ ਪੇਸ਼ੈਂਟ ਨੂੰ ਕੁਝ ਖਾਣ ਨੂੰ ਜਾਂ ORS ਪੀਣ ਨੂੰ ਇਸ ਤਰ੍ਹਾਂ ਦੀ ਚੀਜ਼ ਦੇਣ ਦੇ ਨਾਲ ਵੀ ਬੈਨੀਫਿਟ ਹੁੰਦਾ ਹੈ, ਬਟ ਜਦੋਂ ਤੱਕ ਪੇਸ਼ੈਂਟ ਆਪਣੀ ਕੌਨਸ਼ੀਅਸਨੈਸ ਨਹੀਂ ਰਿਵਾਈਵ ਕਰਦਾ ਤਦ ਤੱਕ ਨਹੀਂ ਕੁਝ ਖਾਣ ਨੂੰ ਦੇਣਾ ਚਾਹੀਦਾ। ਸੋ ਫਰਸਟ ਮੈਜਰ ਇਜ਼ ਟੂ ਰੇਜ਼ ਦ ਲੈਗਸ ਐਂਡ ਦੈਨ ਟੂ ਆਫਰ ਸਮਥਿੰਗ ਟੂ ਡਰਿੰਕ। ਓਕੇ ਡਾਕਟਰ ਸ਼ਰਮਾ, ਸਾਡੇ ਇੱਕ ਹੋਰ ਦਰਸ਼ਕ ਸਾਡੇ ਨਾਲ ਨੇ ਸ਼ਿਲਪੀ ਯਾਦਵ ਜੀ। ਇਹ ਪੁੱਛ ਰਹੇ ਨੇ ਕਿ ਮੇਨ ਫੋਕਸ ਕੀ ਹੁੰਦਾ ਹੈ ਫਿਜ਼ੀਕਲ ਐਗਜ਼ਾਮੀਨੇਸ਼ਨ ਦਾ, ਜੋ ਅਰਟੀਕੇਰੀਆ ਲਈ ਅਸੀਂ ਫਿਜ਼ੀਕਲ ਐਗਜ਼ਾਮ ਕਰਦੇ ਹਾਂ ਉਹਨਾਂ 'ਚ ਮੇਨ ਫੋਕਸ ਕੀ ਰਹਿੰਦਾ ਸਾਡਾ? देखो, जो फिजिकल एग्जामिनेशन में एज डॉक्टर करना है वो तो सब तो पहले यही है कि टू डायग्नोज वेदर इट्स एन अर्टिकेरिया और नॉट। ਉਹਦੇ 'ਚ ਹਿਸਟਰੀ ਯੂਜ਼ਫੁਲ ਰਹਿੰਦੀ ਹੈ ਕਿ ਪੇਸ਼ੈਂਟ ਦੇ ਜਿਹੜੇ ਹਾਈਵਸ ਨੇ ਵਾਪ ਚਲੇ ਜਾਂਦੇ ਨੇ, ਇਵੈਨੀਸੈਂਟ ਹੈ। ਸੈਕਿੰਡ ਇਹ ਹੈ ਕਿ ਏਰੀਆ ਤੇ ਕਿੱਥੇ ਕਿੱਥੇ ਹੈਗੇ ਆ ਤੇ ਕਿੰਨੇ ਨੇ ਨੰਬਰ ਆਫ ਹਾਈਵਸ। थर्ड इज के पेशेंट ਨੂੰ ਇਚਿੰਗ ਕਿੰਨੀ ਹੋ ਰਹੀ ਹੈ। ਸੋ ਬੇਸਿਕਲੀ ਇਹ ਚੀਜ਼ਾਂ ਅਸੀਂ ਐਗਜ਼ਾਮੀਨੇਸ਼ਨ 'ਚ ਕਰਦੇ ਹਾਂ। ਅਸੀਂ ਕਈ ਵਾਰ ਪੇਸ਼ੈਂਟ ਦਾ ਪੈਨ ਸਕ੍ਰੈਚ ਟੈਸਟ ਕਰਦੇ ਹਾਂ ਜਿਹਦੇ ਨਾਲ ਪੇਸ਼ੈਂਟ ਦੀ ਫੋਰ ਆਰਮ 'ਚ ਦੇਖਦੇ ਹਾਂ ਕਿ ਸਾਡਾ ਉਹਨੂੰ ਲਕੀਰ ਮਾਰਨ ਦੇ ਨਾਲ ਉਹਦੇ ਤੇ ਕਿੰਨੀ ਦੇਰ ਬਾਅਦ ਹਾਈਵ ਕ੍ਰੀਏਟ ਹੋਇਆ, ਡਰਮੋਗ੍ਰਾਫਿਜ਼ਮ ਜਿਹਨੂੰ ਕਹਿੰਦੇ ਆ। ਬਟ ਉਹ ਇਸ ਤਰ੍ਹਾਂ ਦਾ ਨਹੀਂ ਹੈ ਕਿ ਉਹ ਟੈਸਟ ਬਹੁਤ ਮੈਂਡੇਟਰੀ ਹੈ। ਸੋ ਫਿਜ਼ੀਕਲ ਐਗਜ਼ਾਮੀਨੇਸ਼ਨ ਸ਼ਾਰਟ ਆਫ ਦਿਸ ਟੈਸਟ ਕੈਨ ਆਲਸੋ ਗਿਵ ਅਸ ਦ ਡਾਇਗਨੋਸਿਸ ਆਫ urticaria। ਓਕੇ ਸਾਡੇ ਦਰਸ਼ਕ ਮਾਧੁਰੀ ਜੀ ਪੁੱਛਣਾ ਚਾਹ ਰਹੇ ਨੇ ਕਿ ਤੀਬਰ ਛਪਾਕੀ ਦੇ ਸੰਭਾਵਿਤ ਪ੍ਰੇਰਕ ਕੀ ਹਨ, ਮਤਲਬ ਕ੍ਰੋਨਿਕ ਜਿਹੜੀ ਅਰਟੀਕੇਰੀਆ ਹੈ ਉਹ ਕਿੰਦਾ ਰੈਕਗਨਾਈਜ਼ ਕੀਤੀ ਜਾਂਦੀ ਹੈ? ਉਹਦੇ ਲਈ ਕ੍ਰੋਨਿਕ ਅਰਟੀਕੇਰੀਆ ਤਾਂ ਪੇਸ਼ੈਂਟ ਆਪ ਹੀ ਕਹਿ ਰਿਹਾ ਕਿ ਮੈਨੂੰ ਛਪਾਕੀ ਹੁੰਦੀ ਹੈ, ਠੀਕ ਹੋ ਜਾਂਦੀ ਹੈ, ਮੈਂ ਕੁਝ ਮੈਡੀਸਿਨ ਕਰਦਾ ਹੈ, ਨਹੀਂ ਵੀ ਕਰਦਾ ਤਦ ਵੀ ਮੇਰੀ ਅਰਟੀਕੇਰੀਆ ਰਹਿੰਦਾ ਹੈ, ਮੈਨੂੰ ਥੋੜੇ ਦਿਨ ਠੀਕ ਹੋ ਜਾਂਦਾ ਹੈ, ਫੇਰ ਹੋ ਜਾਂਦਾ ਹੈ। ਕ੍ਰੋਨਿਕ ਅਰਟੀਕੇਰੀਆ ਲੇਬਲ ਕਰਨ ਲਈ ਸਾਡਾ ਕ੍ਰਾਈਟੇਰੀਆ 6 ਹਫ਼ਤੇ ਦਾ ਹੈ ਕਿ ਜੇ 6 ਹਫ਼ਤੇ ਤੋਂ ਘੱਟ ਅਰਟੀਕੇਰੀਆ ਦੀ ਹਿਸਟਰੀ ਹੈ, ਫਰਸਟ ਡੇ ਆਫ ਅਰਟੀਕੇਰੀਆ ਇਜ਼ ਲੈਸ ਦੈਨ 6 weeks ago, then it is acute urticaria। ਜੇ 6 ਹਫ਼ਤੇ ਤੋਂ ਪਹਿਲੇ ਉਹਨੂੰ ਹੋ ਰਹੇ ਸੀਗੇ ਫਿਰ then it's a case of chronic urticaria। ਆਲਰਾਈਟ। ਐਂਡ ਲਲਿਤ ਸ਼ਰਮਾ ਸਾਡੇ ਨਾਲ ਜੁੜ ਰਹੇ ਨੇ। ਇਹ ਪੁੱਛ ਰਹੇ ਨੇ ਕਿ ਅਰਟੀਕੇਰੀਆ ਕੀ ਸਨ ਜਾਂ ਵੈਦਰ ਨਾਲ ਵੀ ਰਿਲੇਟਡ ਹੁੰਦਾ ਹੈ? ਬਿਲਕੁਲ ਹੋ ਸਕਦਾ ਹੈ ਸਰ। ਸਨ ਇੰਡਿਊਸਡ ਸੋਲਰ ਅਰਟੀਕੇਰੀਆ ਇੱਕ ਐਂਟੀਟੀ ਹੈ ਤੇ ਵੈਦਰ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਮੈਂ ਸਵੈਟਿੰਗ ਕਵਾਂਗੀ ਕਿ ਸਵੈਟਿੰਗ ਦੇ ਨਾਲ ਕਈ ਵਾਰ ਹੁੰਦਾ ਹੈ ਕਿ ਪੇਸ਼ੈਂਟਸ ਨੂੰ ਜਦੋਂ ਇੱਕਦਮ ਤੋਂ ਨਹਾ ਕੇ ਆਉਂਦੇ ਨੇ ਤੇ ਤਦ ਵੀ ਉਹਨਾਂ ਨੂੰ ਕੁਝ ਛੋਟੀ ਛੋਟੀ ਜਿਹੀ ਛਪਾਕੀ ਹੁੰਦੀ ਹੈ ਜਿਹੜੀ ਕਿ 5-10 ਮਿੰਟ 'ਚ ਠੀਕ ਹੋ ਜਾਂਦੀ ਹੈ। ਇਸ ਤਰ੍ਹਾਂ ਹੀ ਜੇ ਉਹ ਦੌੜ ਲਗਾਉਂਦੇ ਨੇ ਉਹਨਾਂ ਨੂੰ ਸਵੈਟਿੰਗ ਹੁੰਦੀ ਹੈ ਤੇ ਤਦ ਵੀ ਉਹਨਾਂ ਨੂੰ ਥੋੜੀ ਦੇਰ ਲਈ ਛਪਾਕੀ ਬਹੁਤ ਛੋਟੇ ਛੋਟੇ ਜਿਹੀ ਛਪਾਕੀ ਦੇ ਆਉਂਦੇ ਨੇ ਦਾਣੇ, ਪਰ 10-15 ਮਿੰਟਸ 'ਚ ਆਟੋਮੈਟਿਕਲੀ ਠੀਕ ਹੋ ਜਾਂਦੇ ਨੇ। ਸਰਦੀਆਂ ਵਿੱਚ ਰਜਾਈ ਲੈਣ ਤੇ ਇੱਕਦਮ ਤੋਂ ਹੀ ਨਿੱਘ ਜ਼ਿਆਦਾ ਹੋ ਜਾਂਦਾ ਹੈ ਤਦ ਵੀ ਕਈਆਂ ਨੂੰ ਛਪਾਕੀ ਹੁੰਦੀ ਹੈ, ਉਹਨੂੰ ਅਸੀਂ ਕੋਲਿਨਰਜਿਕ ਅਰਟੀਕੇਰੀਆ ਕਹਿੰਦੇ ਹਾਂ। ਸੋ ਵੈਦਰ ਤੇ ਸਨ ਦੋਨੋਂ ਦੇ ਨਾਲ ਹੀ ਇਹ ਪੋਸੀਬਲ ਹੈ, ਪਰ ਉਹਨਾਂ ਦੀ ਟਰਮੀਨੋਲੋਜੀ ਥੋੜੀ ਡਿਫਰੈਂਟ ਹੈ, ਸੋਲਰ ਅਰਟੀਕੇਰੀਆ ਜਾਂ ਕੋਲਿਨਰਜਿਕ ਅਰਟੀਕੇਰੀਆ। Right. So, Dr. Sharma, what are the causes of acute generalized urticaria?
acute generalized urticaria जो किसी patient में होएगा, so then I'll definitely think about drug induced urticaria or even COVID related urticaria or a food allergy. So that won't be a contact urticaria, but any thing like autoimmune urticaria can present like a generalized urticaria. ਓਕੇ ਡਾਕਟਰ ਸ਼ਰਮਾ, ਸਾਡੇ ਨਾਲ ਇੱਕ ਦਰਸ਼ਕ ਜੁੜ ਰਹੇ ਨੇ, ਨੀਲੇਸ਼ ਸਿੰਘ। ਇਹਨਾਂ ਦਾ ਸਵਾਲ ਹੈ ਕਿ ਛਪਾਕੀ ਦੇ ਪੈਥੋਫਿਜ਼ੀਓਲੋਜੀ ਵਿੱਚ ਸਰੀਰਕ ਉਤੇਜਨਾ ਦੀ ਕੀ ਭੂਮਿਕਾ ਹੈ? शारीरिक उत्तेजना मतलब एंजाइटी या एंशियसनेस? आई थिंक कुछ एंजाइटी ही पूछना चाह रहे होंगे। देखो एंजाइटी एक किस्म का स्ट्रेस ही है, सो एंजाइटी दे नाल डेफिनेटली अर्टिकेरिया ज्यादा होने दे चांसेस ने, बट जे ਅਸੀਂ ਕਹੀਏ ਕਿ ਇੱਕ ਕਿਸਮ ਦਾ ਪੇਸ਼ੈਂਟ ਜਦੋਂ अर्टिकेरिया ਹੋ ਜਾਂਦਾ ਤਾਂ ਵੀ ਉਹ ਐਂਸ਼ੀਅਸ ਹੋ ਜਾਂਦਾ ਹੈ, ਸੋ ਇਹ ਇੱਕ ਵਿਸ਼ੀਅਸ ਸਾਈਕਲ ਹੀ ਬਣ ਜਾਂਦਾ ਹੈ ਕਿ ਐਂਜ਼ਾਈਟੀ ਹੈ ਤੇ ਉਹਨੂੰ अर्टिकेरिया ਹੋ ਰਿਹਾ ਹੈ ਤੇ अर्टिकेरिया ਹੈ ਤੇ ਉਹਨੂੰ ਐਂਜ਼ਾਈਟੀ ਹੋ ਰਹੀ ਹੈ। ਸੋ ਆਈ ਥਿੰਕ ਸੋ ਜਿਸ ਤਰ੍ਹਾਂ ਸਾਡੇ ਅਸੀਂ ਸਕਿਨ ਵਿੱਚ ਸਾਈਕੋਕਿਊਟੇਨੀਅਸ ਡਿਸਆਰਡਰਸ ਕਹਿੰਦੇ ਆ ਕਿ ਸਾਈਕੋਲੋਜੀਕਲ ਸਾਡੀ ਜਿਹੜੀ ਸਾਈਕ ਹੈ ਉਹਦੇ ਨਾਲ ਸਾਡੇ ਕਿੰਨੇ ਕੁ ਕਿਊਟੇਨੀਅਸ ਡਿਸਆਰਡਰਸ ਜਾਂ ਸਕਿਨ ਡਿਸਆਰਡਰਸ ਡਿਵੈਲਪ ਹੁੰਦੇ ਨੇ, ਸੋ अर्टिकेरिया इज डेफिनेटली वन ऑफ देम। ਓਕੇ ਮੈਂ ਆਪਣੇ ਦਰਸ਼ਕਾਂ ਨਾਲ ਕਹਿਣਾ ਚਾਹੂੰਗੀ ਜੇ ਕਿਸੇ ਕੋਲ ਹੋਰ ਵੀ ਕੋਈ ਸਵਾਲ अर्टिकेरिया ਨੂੰ ਲੈ ਕੇ ਜਾਂ ਛਪਾਕੀ ਨੂੰ ਲੈ ਕੇ ਹੈ ਤਾਂ ਕਿਰਪਾ ਸਾਡੇ ਨਾਲ ਡਾਕਟਰ ਨਿਧੀ ਸ਼ਰਮਾ ਇਸ ਸਮੇਂ ਮੌਜੂਦ ਨੇ, ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ। ਓਕੇ ਇਹ ਸਾਡੇ ਨਾਲ ਹਾਰਵਰਡ ਤੋਂ ਕਰੇਲਾ ਬੈਲ ਜੁੜੇ ਨੇ। ਇਹ ਕਹਿ ਰਹੇ ਨੇ ਕਿ ਵਿਚ ਮੈਕੈਨਿਜ਼ਮਸ ਐਕਟੀਵੇਟ ਹਿਸਟਾਮਾਈਨ ਇਨ ਦ ਪੈਥੋਫਿਜ਼ੀਓਲੋਜੀ ਆਫ अर्टिकेरिया? बहुत टेक्निकल क्वेश्चन है। मैकेनिज्म्स ਤਾਂ बेसिकली ਇਹ ਹੈ ਕਿ ਐਂਟੀਬਾਡੀਜ਼ ਨੇ ਆਈਜੀ ਐਂਟੀਬਾਡੀਜ਼ ਤੇ ਇਹਨਾਂ ਦੇ ਨਾਲ ਇੱਕ ਕਨੈਕਟਰ ਹੁੰਦਾ ਹੈ ਤੇ ਉਹ ਜਦੋਂ ਇਹਨਾਂ ਦੋਨਾਂ ਨੂੰ ਐਂਟੀਬਾਡੀਜ਼ ਨੂੰ ਆਪਸ ਵਿੱਚ ਜੋੜ ਦਿੰਦਾ ਹੈ ਤੇ ਗਲੋਬਿਊਲਸ ਹੁੰਦੇ ਨੇ ਉਹਨਾਂ ਵਿੱਚੋਂ ਹਿਸਟਾਮੀਨ ਡੀਗ੍ਰੈਨੂਲੇਸ਼ਨ ਤੋਂ ਬਾਅਦ ਰਿਲੀਜ਼ ਹੋ ਜਾਂਦਾ ਹੈ। ਇਸ ਤੋਂ ਇਲਾਵਾ ਕੁਝ ਹੋਰ ਵੀ ਕੈਮੀਕਲ ਮੀਡੀਏਟਰਸ ਨੇ ਲਾਈਕ ਸੀਰੋਟੋਨਿਨਸ ਨੇ, ਕੁਝ ਪ੍ਰੋਸਟਾਗਲੈਂਡਿਨਸ ਨੇ ਜਿਨ੍ਹਾਂ ਦੀ ਰਿਲੀਜ਼ ਨਾਲ ਪ੍ਰੈਜੈਂਟੇਸ਼ਨ ਜਿਹੜੀ ਹੈਗੀ ਕਲੀਨਿਕਲ ਪ੍ਰੈਜੈਂਟੇਸ਼ਨ अर्टिकेरियल ਹਾਈਵਸ ਦੀ ਫਾਰਮਸ 'ਚ ਆਉਂਦੀ ਹੈ। ਬਹੁਤ ਸਾਰੇ ਦਰਸ਼ਕ ਸਾਡੇ ਕੋਲ ਸੇਮ ਸਵਾਲ ਪੁੱਛ ਰਹੇ ਨੇ ਡਾਕਟਰ ਸ਼ਰਮਾ ਕਿ ਕਿਹੜੇ which foods cause अर्टिकेरिया and the root cause ਕੀ ਹੈ अर्टिकेरिया ਦਾ? ਦੇਖੋ ਫੂਡਸ ਜਿਹੜੇ ਨੇ ਹੁਣ ਇਹਨੂੰ ਅਸੀਂ ਮੈਨੂੰ ਸਮਝਾਉਣ ਲਈ ਥੋੜਾ ਜਿਹਾ ਡਿਫਰੈਂਟ ਤਰੀਕੇ ਨਾਲ ਸਮਝਾਉਣਾ ਪੈਣਾ ਹੈ ਕਿ ਕਈ ਪੇਸ਼ੈਂਟਸ ਮੇਰੇ ਕੋਲ ਇਨਫੈਕਟ ਇਹ ਵੀ ਕਹਿੰਦੇ ਨੇ ਕਿ ਜੀ ਮੈਂ ਅੰਡੇ ਮੈਂ ਇੰਨੇ ਸਾਲਾਂ ਤੋਂ ਖਾ ਰਿਹਾ ਤੇ ਮੈਨੂੰ ਪਹਿਲੇ ਤਾਂ ਕਦੀ ਐਲਰਜੀ ਨਹੀਂ ਹੋਈ ਤੇ ਹੁਣ ਕਿਉਂ ਐਲਰਜੀ ਹੋਣੀ ਸ਼ੁਰੂ ਹੋ ਗਈ। ਸੋ ਦੇਖੋ ਇਸ ਤਰ੍ਹਾਂ ਹੈ ਕਿ ਫੂਡਸ ਬਹੁਤ ਡਿਫਰੈਂਟਲੀ ਮਿਲ ਰਹੇ ਨੇ ਸਾਨੂੰ ਆਪਣੇ এনवायरमेंट ਵਿੱਚ। ਕੁਝ ਫੂਡ ਮੋਡੀਫਿਕੇਸ਼ਨਸ ਹੋ ਰਹੀਆਂ ਨੇ ਜਿਸ ਤਰ੍ਹਾਂ ਕਿ ਜੈਨੇਟਿਕਲੀ ਮੋਡੀਫਾਈਡ ਫੂਡਸ ਵੀ ਅਵੇਲੇਬਲ ਨੇ। ਸੈਕਿੰਡ ਇਹ ਹੈ ਕਿ ਸਾਡੀ ਬੋਡੀ ਹੈ ਉਹ ਪਹਿਲੇ ਕਿਸੇ ਨੂੰ ਬਿਲਕੁਲ ਕਿਸੇ ਨਾਲ ਕੰਪੈਟੇਬਲ ਹੈ, ਲਾਈਕ ਸਾਨੂੰ ਇੱਕ ਬੰਦਾ ਬਹੁਤ ਠੀਕ ਲੱਗ ਰਿਹਾ ਹੈਗਾ ਬਟ ਓਵਰ ਦ ਈਅਰ ਸਾਨੂੰ ਉਹ ਬੰਦਾ ਨਹੀਂ ਚੰਗਾ ਲੱਗਦਾ, ਠੀਕ ਹੈ। ਸੋ ਸਿਮਿਲਰਲੀ ਆਰ ਬੋਡੀ ਮੇ ਬੀ ਈਟਿੰਗ ਸਮਥਿੰਗ ਫॉर ਈਅਰਸ ਤੇ ਸਾਡੇ ਬਿਲਕੁਲ ਠੀਕ ਲੱਗ ਰਿਹਾ ਹੈਗਾ ਬਟ then we don't feel compatible, our body doesn't feel compatible with that food. Coming to first question ਕਿ ਕਿਹੜਾ food, ਮੈਂ ਤੁਹਾਨੂੰ ਇੱਕੋ ਹੀ ਚੀਜ਼ 'ਚ ਸਮ ਅਪ ਕਰ ਰਹੀ ਹਾਂ ਕਿ it can be any food, we cannot classify this ਕਿ ਇਹ allergenic foods ਹੁੰਦੇ ਨੇ but ਮੋਟੀ ਤਿੰਨ ਚਾਰ ਚੀਜ਼ਾਂ ਯਾਦ ਰੱਖਣੀਆਂ ਕਿ any food which is rich in proteins like eggs, soyabean ਚਾਂਪ ਦੇ ਨਾਲ ਮੇਰੇ ਕੋਲ ਕਈ ਪੇਸ਼ੈਂਟਸ ਆਉਂਦੇ ਨੇ, fishes ਦੇ ਨਾਲ। So any food which is rich in proteins has more potential of causing urticarial hives. Secondly, food additives जिस तरह की food colors हो गए या food preservatives,
ਫੂਡ ਕਲਰਸ ਜਿਹੜੇ ਹੈਗੇ ਆ ਇਨਫੈਕਟ ਛੋਟੇ ਬੱਚਿਆਂ ਦੀ ਮੈਡੀਸਿਨਸ ਚ ਵੀ ਪੀਣ ਵਾਲੀ ਦਵਾਈਆਂ ਚ ਵੀ ਪਏ ਹੁੰਦੇ ਨੇ ਸੋ ਦੇ ਆਰ ਆਲਸੋ ਅ ਕਾਜ਼ ਆਫ urticaria ਇਸ ਤੋਂ ਇਲਾਵਾ ਮਿਠਾਈਆਂ ਚ ਆਈਸਕ੍ਰੀਮਸ ਚ they are very commonly added food colors sauces ਜਿੰਨਾ ਚਾਈਨੀਜ਼ ਫੂਡ ਹੈ ਉਹ ਚਾਈਨੀਜ਼ ਫੂਡ ਚ ਸੋਇਆ ਸੌਸ ਵੀ ਪਈ ਹੋਏਗੀ ਜਿਹੜੀ ਕਿ ਪ੍ਰੋਟੀਨ ਰਿਚ ਹੈ ਸੈਕੰਡਲੀ ਉਹਦੇ ਚ chili sauce red sauce they all have colors so any color agent has a more potential of causing urticaria ਡਾਕਟਰ ਸ਼ਰਮਾ ਗੌਤਮ ਪਾਠਕ ਸਾਡੇ ਨਾਲ ਜੁੜ ਰਹੇ ਨੇ ਇਹਨਾਂ ਦਾ ਸਵਾਲ ਹੈ ਕਿ what is the global prevalence of urticaria according to some data it is around 20% they say कि 20% ਜਿਹੜੇ ਸਾਡੇ population ਹੈ ਉਹਨੇ ਲਾਈਫ ਚ ਕਦੀ ਨਾ ਕਦੀ ਇੱਕ ਵਾਰ ਉਹਨੂੰ ਜ਼ਰੂਰ urticaria ਹੋਇਆ ਹੈਗਾ so that is a prevalence ਜੇ ਅਸੀਂ incidence ਦੀ ਗੱਲ ਕਰੀਏ which is a little different than prevalence तो ਕਹਿੰਦੇ ਨੇ ਕਿ at a time 1% human population is suffering from urticaria okay ਡਾਕਟਰ ਸ਼ਰਮਾ ਮੈਨੂੰ ਆਪ ਵੀ ਇਹ ਲੱਗ ਰਿਹਾ ਹੈ ਤੇ ਸਾਡੇ ਦਰਸ਼ਕ ਵੀ ਇਹਦੇ ਨਾਲ ਸਹਿਮਤ ਹੋਣਗੇ ਕਿ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਭਰਪੂਰ ਸੈਸ਼ਨ ਹੈ ਰਿਹਾ ਹੈ ਨਾ ਤੁਹਾਡਾ ਕੀਮਤੀ ਸਮਾਂ ਦੇਣ ਲਈ ਆਪ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਯਕੀਨ ਹੈ ਕਿ ਸਾਡੇ ਦਰਸ਼ਕ ਇਸ ਜਾਣਕਾਰੀ ਦੀ ਵਰਤੋਂ ਆਪਣੇ ਆਪ ਨੂੰ ਛਪਾਕੀ ਦੇ ਰੋਗ ਤੋਂ ਬਚਾਉਣ ਲਈ ਇਹਦੇ ਇਲਾਜ ਲਈ ਕਰਨਗੇ ਤੇ ਜੇਕਰ ਉਹਨਾਂ ਨੂੰ ਅਜਿਹੇ ਲੱਛਣ ਦਿਖਾਈ ਦਿੰਦੇ ਹਨ ਤਾਂ ਉਹ ਜਾਣਦੇ ਨੇ ਕਿ ਹੁਣ ਉਹ ਜਾਣਦੇ ਨੇ ਕਿ ਸਵੈ ਦਵਾਈ ਦੀ ਬਜਾਏ ਉਹਨਾਂ ਨੂੰ ਨੇੜੇ ਦੇ ਚਮੜੀ ਦੇ ਡਾਕਟਰ ਨਾਲ ਸੰਪਰਕ ਕਰਨਾ ਚਾਹੀਦਾ ਹੈ ਤੇ ਇਹਦਾ ਇਲਾਜ ਜਲਦ ਤੋਂ ਜਲਦ ਕਰਾਉਣਾ ਚਾਹੀਦਾ ਹੈ ਤੁਹਾਨੂੰ ਸੁਣ ਕੇ ਬਹੁਤ ਵਧੀਆ ਲੱਗਾ ਡਾਕਟਰ ਨਿਧੀ ਸ਼ਰਮਾ ਅਸੀਂ ਸਾਡੇ ਸਾਰੇ ਦਰਸ਼ਕਾਂ ਦੀ ਨੌਲੇਜ ਲਈ ਤੁਹਾਡੇ ਨਾਲ ਆਉਣ ਵਾਲੇ ਸਮੇਂ 'ਚ ਫਿਰ ਦੁਬਾਰਾ ਜੁੜਾਂਗੇ ਤੇ ਬਹੁਤ ਸਾਰੇ ਹੋਰ ਸੈਸ਼ਨ ਦੀ ਉਮੀਦ ਅਸੀਂ ਤੁਹਾਡੇ ਤੋਂ ਰੱਖਦੇ ਹਾਂ ਥੈਂਕ ਯੂ ਸੋ ਮਚ ਮੈਨੂੰ ਵੀ ਬਹੁਤ ਅੱਛਾ ਲੱਗਿਆ ਤੁਹਾਡੇ ਸਾਰੇ ਨਾਲ ਜੁੜ ਕੇ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੇ ਕੋਲ ਕੋਈ ਵੀ ਬਿਮਾਰੀ ਸਕਿਨ ਦੇ ਰਿਲੇਟਡ ਕੋਈ ਵੀ ਬਿਮਾਰੀ ਹੈ ਉਹ ਅਸੀਂ ਇਨੀਸ਼ੀਅਲ ਸਟੇजेस 'ਚ ਪੇਸ਼ੈਂਟਸ ਨੂੰ ਗਾਈਡੈਂਸ ਦੇ ਕੇ ਠੀਕ ਕਰਨ ਦੀ ਕੋਸ਼ਿਸ਼ ਕਰੀਏ ਰਾਦਰ ਦੈਨ ਪੇਸ਼ੈਂਟ ਦੀ ਪ੍ਰੋਬਲਮ ਵੱਧ ਜਾਏ ਤੇ ਸਾਡੇ ਕੋਲ ਲੇਟ ਸਟੇजेस 'ਚ ਆਏ ਕਈ ਵਾਰ ਉਸ ਸਟੇਜ ਤੇ ਅਸੀਂ ਵੀ ਆਪਣੇ ਆਪ ਨੂੰ ਹੈਲਪਲੈਸ ਫੀਲ ਕਰਦੇ ਹਾਂ ਬਿਲਕੁਲ ਸਹੀ ਮੈਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਨੀ ਹਾਂ ਅਤੇ ਅੱਜ ਦੇ ਸੈਸ਼ਨ ਵਿੱਚ ਤੁਹਾਡੀ ਭਾਗੀਦਾਰੀ ਲਈ ਬਹੁਤ ਸਾਰਾ ਧੰਨਵਾਦ ਆਪਣੀ ਸਕਿਨ ਨੂੰ ਸਿਹਤਮੰਦ ਕਿਵੇਂ ਰੱਖਣਾ ਹੈ ਇਸ ਬਾਰੇ ਨਵੀਨਤਮ ਅਪਡੇਟਸ ਪ੍ਰਾਪਤ ਕਰਨ ਲਈ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਆਲ ਅਬਾਊਟ ਸਕਿਨ ਐਲਰਜੀ ਅਸੀਂ YouTube Twitter ਅਤੇ Instagram ਤੇ ਵੀ ਉਪਲਬਧ ਹਾਂ ਤੁਹਾਡਾ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ ਅਤੇ ਸਾਰਿਆਂ ਦਾ ਦਿਨ ਸ਼ੁਭ ਹੋਵੇ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ ਸੋ ਮਚ ਥੈਂਕ ਯੂ